प्रोग्राम यादां दे चरोखे चो 1947 वेखण वाले सारे दर्शकों नू मेरे वालों यानी डॉक्टर सुरेश मेहता वालों प्यार भरी सत श्री अकाल। ते अज असीं पहुंचे हाँ जनाब बी आर गुप्ता जी दे कोल पठानकोट विखे, जिहड़े कि विद्यक योग्यता वजों LLB पास ने, चीफ सैनिटरी इंस्पैक्टर नगर कौंसल पठानकोट तो रिटायर ने। उर्दू शायरी दे नाल विशेष लगाव रखते ने, साहित्यक हल्कियां दे विच जाने पछाने हस्ताक्षर ने, ते साहित सभा पठानकोट दे इस वक्त ओ प्रधान ने। साहित्यक गतिविधियां नूं चलाउण दे लई उहनां दा नाम पठानकोट अते आले दुआले दे इलाके दे विच बड़े वधिया तरीके दे नाल जाणिया जांदा है। उर्दू महफलां सजाउणा जां उर्दू शायरी नूं प्रमोट करना इन्हां दा इक खाब है। सो अज इन्हां नाल मुलाकात करदे हां। गुप्ता जी, तुसीं साहित्यक हल्कियां दे विच बड़े जाने पछाने हस्ताक्षर हो, एक बुद्धिजीवी वर्ग दे नाल संबंध रखदे हो। मैं तुहाडे कोलों इह सवाल पुछना चाहुंदा कि इह 1947 दी जिहड़ी वंड होई, वंडारा होया, एक बड़ी दुखांतक त्रासदी सी, उसका की कारण सीगा तुहाडी नज़र दे विच? मैं ते तुहाडा सवाल बहुत अच्छा है, और जो सब कुछ देखन तो रिजल्ट अखीर तक अज जिथे पहुंचने आ, उदो कौमां दी थ्योरी सीगी, और दो कौमां दी थ्योरी दे विच ही कुछ जिहड़े लीडर सन उहना नां तुसीं जाणदे हो, सारे लोग जाणदे ने, उहदी वजह नाल सारा हिंदुस्तान और पाकिस्तान बणिया, और उहदे विच बहुत खून खराबा होया, और वो अज तक दुखांत जिहड़ा असीं जिन्ना को उस छोटी उम्र च देखिया सी, वो साडे हाले भी नज़रां च रहिंदा है, और बड़ा दुख महसूस हुंदा है। अज तक असीं वो जिहड़ी पीड़ा है वह महसूस कर सकते हैं, क्योंकि सही आप देखिया है जो उस उम्र दे विच उस आ। गुप्ता जी, तुसीं सानूं इह दस्सो कि जदों 1947 दा वंडारा होया, उस वक्त तुहाडी उम्र किन्नी कु सी? मैं तो सब उसने मेरी उम्र 6 साल के करीब सी, और मैं दूसरी जमात पढ़ता सी, और उस जदों हालात शुरू होए तो पिंड के लोगों के गल्लां बातें तो होंगे ही, लेकिन साड़ी समझ तो बाहर सन ये, लेकिन इन्ना जरूर सीगा भी जिसले कोई हमला करने वाले झूठ की शक्ल च आते मुसलमान बलवाई, तो वो एक जो होंगे सी ना साढ़े पिंड के नौजवान निकराण पाई होंगे ही, RSS के लोग सी, वो सीटियां मार देंगे सी, लोग सारे अलर्ट हो जाते सके, और सारे ना एक जो पिंड दी एक दो बिल्डिंग उच्चिया बिल्डिंग के उत्ते चले जाते। गुप्ता जी, तुसी सानू ये दसो कि तुसी तुहाडा पिछोकड़ जिहड़ा है वो पाकिस्तान के किहड़े जिले का है, अते किहड़ा पिंड सी जिथों दे तुसी वसनीक सीगे? मैं तो सब डिस्ट्रिक्ट सियालकोट, और पिंड जिहड़ा साडा सीगा वो सीगा दीवाना गोंदल, किहड़ी तहसील पैंदी सीगी? तहसील नारोवाल जी पैंदी सीगी, जिला सियालकोट सीगा, और वो मेरे जिहड़े पिता जी सीगे वो स्कूल टीचर हुंदे सीगे उहनां दिनां दे विच, और उन्होंने शौकिया तौर पर उन्होंने जी शौक सी वह टेलरिंग का भी सीगा, तो वह फिर जो है मतलब होया तो वह जिसले अटैक आते ना लोग हमला करने वास्ते मुसलमान बलवइया की, तो वह फिर सारे लोग पिंड चढ़ जाते ही, तो रोड़ा पत्थर ले लेने दूजे तीजा, वह फिर सारे कट्ठे हो जाते, लेकिन अखीर एक दिन फिर सानू पिंड छड्डन का टाइम आ गया, और पिंड छड्डन का टाइम आ गया, मैं हल तक भी सीन याद आता तो जोड़े साढ़े सके जेवर जुवर साढ़े फादर साहब ने ਉਹ ਗੰਢ ਬਣ ਕੇ ਉਹ ਪ੍ਰਸ਼ਤੀ ਦੇ ਸੁੱਟ ਦਿੱਤੇ, ਅਤੇ ਜਿਹੜੀ ਸਾਡੀ ਪਿੱਛੇ ਸੀਗੀ ਉਹ ਜ਼ਮੀਨ ਖੋਦ ਕੇ, ਔਰ ਜਿੰਨੇ ਵੱਡੇ ਵੱਡੇ ਬਰਤਨ ਉਹਦੇ ਵਿੱਚ ਕਰਤੇ, ਇੱਕ ਵਿਹੜੇ ਦੀ ਦੀਵਾਰ ਸੀ ਉਹਦੇ ਵਿੱਚ ਘਰ ਕਰਕੇ, ਤਾਂ ਅਖੀਰ ਅਗਰ ਪਿੰਡ ਛੱਡਣਾ ਪੈ ਗਿਆ, ਦਿਨੇ ਸਵੇਰੇ ਲਾਲਟਨ ਦੀ ਰੋਸ਼ਨੀ 'ਚ ਘੋੜੇ ਕੀਤੇ ਉਹਨਾਂ ਨੇ, ਮੈਂ ਸੀ, ਮੇਰੇ ਪਿਤਾ ਜੀ ਸਨ, ਦੋ ਮੇਰੀਆਂ ਸਿਸਟਰ ਸਨ, ਲੇਕਿਨ ਇੱਕ ਜਿਹੜੀ ਜੱਦੀ ਨਾਲ ਲਗਾਓ ਹੈ ਆਪਣਾ, ਆਪਣੀ ਮਾਤਰੀ ਭੂਮੀ ਨਾਲ, ਉਹ ਮੇਰੀ ਦਾਦੀ ਨੇ ਨਹੀਂ ਛੱਡਿਆ, ਕਦੇ ਮੈਂ ਨਹੀਂ ਜਾਣ, ਮੈਂ ਨਹੀਂ ਜਾ ਸਕਦੀ, ਉਹ ਫਿਰ ਅਸੀਂ ਇੱਥੇ ਨਵੇਂ ਸ਼ਹਿਰ ਆ ਗਏ, ਨਵਾਂ ਸ਼ਹਿਰ ਸੁਚੇਤਗੜ੍ਹ ਬਾਰਡਰ ਕ੍ਰਾਸ ਕਰਕੇ, ਅਤੇ ਅਸੀਂ ਨਵਾਂ ਸ਼ਹਿਰ ਆਰਸਪੁਰਾ ਅਸੀਂ ਉੱਥੇ ਆ ਗਏ, ਔਰ ਤੁਹਾਡੀ ਉਮਰ ਜਿਹੜੀ ਹੈ ਗੁਪਤਾ ਜੀ ਉਸਨੇ ਕਿੰਨੇ ਕੁ ਸਾਲ ਸੀ? 6.5-6 ਸਾਲ ਦੀ ਸੀ, 6 ਸਾਲ। ਤੇ ਤੁਸੀਂ ਮਤਲਬ ਤੁਹਾਨੂੰ ਯਾਦ ਹੈ ਕਿ ਤੁਸੀਂ ਉੱਥੇ ਕਿਹੜੀਆਂ ਕਿਹੜੀਆਂ ਕੌਮਾਂ ਜਿਹੜੀਆਂ ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਸੀਗੀਆਂ ਉਹ ਵਸਦੀਆਂ ਸੀ? ਉਹਦੀਆਂ ਜੋ ਉਸ ਉਮਰ ਦੇ ਹਿਸਾਬ ਨਾਲ ਮਿਲਦੇ ਹੈਗੇ, ਕਿਤੇ ਮਹਾਜਨ ਬਰਾਦਰੀ ਸੀਗੀ, ਕੁਛ ਜੱਟ ਸੀਗੇ, ਰਾਈ ਸੀਗੇ, ਇਹ ਜਿਹੜੇ ਮਰਾਸੀ,
ਕੋਈ ਸਾਡੀ ਪੰਜਾਬ ਪਿੰਡ ਦੀ ਜ਼ਿਆਦਾ ਆਬਾਦੀ ਨਹੀਂ ਸੀ ਹੈਗੀ, ਲੇਕਿਨ ਜ਼ਿਆਦਾਤਰ ਉੱਥੇ ਮਹਾਜਨ ਹੀ ਸੀ। ਮਹਾਜਨ ਸੀ, ਮੁਸਲਮਾਨ ਵੀ ਸੀਗੇ? ਮੁਸਲਮਾਨ ਵੀ ਸੀਗੇ, ਚੰਦ ਰਾਈ ਕਹਿੰਦੇ ਸੀ ਜੀ ਉਹਨਾਂ ਨੂੰ। ਤੇ 1947 ਦੀ ਵੰਡ ਤੋਂ ਪਹਿਲਾਂ ਕਦੀ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵਿਤਕਰਾ ਸੀਗਾ, ਇਸ ਤਰ੍ਹਾਂ ਦੇ ਨਾਲ ਅੱਜ ਨਫ਼ਰਤ ਦੀਆਂ ਆਉਂਦੀਆਂ ਜਿਹੜੀਆਂ ਨੇ ਅੱਜ ਵੀ ਚੱਲ ਰਹੀਆਂ ਨੇ, ਸੋ ਉਸ ਸਮੇਂ ਦੇ ਵਿੱਚ ਜਿਹੜਾ ਹੈ ਇਸ ਤਰ੍ਹਾਂ ਦੀ ਕੋਈ ਗੱਲ ਸੀਗੀ? ਇਸ ਅੱਛੇ ਸਵਾਲ ਦਾ ਇੱਕ ਛੋਟੇ ਜਿਹਾ ਜਵਾਬ ਜਿਹੜਾ ਹੈ ਉਹ ਇਹ ਬਣਦਾ ਹੈ ਕਿ ਮੇਰੇ ਫਾਦਰ ਸਾਹਿਬ ਵਾਲੇ ਸ਼ਾਗਿਰਦ ਸੀ ਨਾ ਜੀ, ਉਹ ਮਰਾਸੀ ਮੁਸਲਮਾਨ ਸੀਗਾ। ਮਤਲਬ ਉਹਨਾਂ ਕੋਲ ਪੜ੍ਹਿਆ ਹੋਏ ਸੀਗੇ? ਨਹੀਂ ਪੜ੍ਹੇ ਤਾਂ ਨਹੀਂ ਸੀ, ਇਹ ਪੜ੍ਹਾਉਂਦੇ ਤੇ ਹੈਡ ਮਰਾਲੇ ਸੀਗੇ, ਲੇਕਿਨ ਜਿਹੜੀ ਟ੍ਰੇਲਿੰਗ ਉਹਨਾਂ ਕੋਲ ਸਿੱਖਦੇ ਸੀ। ਔਰ ਇੱਕ ਹੋਰ ਗੱਲ ਹੈ, ਮੇਰੇ ਫਾਦਰ ਸਾਹਿਬ ਨੂੰ ਸ਼ੌਕ ਸੀ ਟੇਲਰਿੰਗ ਦਾ, ਸਿੱਖਦੇ ਕਿੱਥੇ ਸੀਗੇ? ਜਿਹੜੇ ਮੁਸਲਮਾਨ ਹੁੰਦੇ ਸੀ ਨਾ ਉਹਨਾਂ ਦੇ ਘਰ ਜਾ ਕੇ ਇਹਨੇ ਸਿੱਖਿਆ ਸੀਗਾ। ਤੇ ਇਹ ਹੈ ਸਾਡੇ ਭਾਈਚਾਰਾ, ਆਪਸੀ ਭਾਈਚਾਰਾ ਇੰਨਾ ਸੀਗਾ, ਲੇਕਿਨ ਸਿਆਸੀ ਜਿਹੜੇ ਲੋਕ ਸੀ ਉਹਨੇ ਆਪਣੇ ਫਾਇਦਿਆਂ ਵਾਸਤੇ ਆਪਣੇ ਬੈਸਟ ਇੰਟਰਸਟ ਨੂੰ ਲੈ ਕੇ ਅਤੇ ਸਾਰਾ ਜਿਹੜਾ ਗੜਬੜ ਕਰਤੀ। ਅਤੇ ਉਸ ਵਕਤ ਜਿਹੜੇ ਸਾਡੇ ਮੁਸਲਮਾਨ ਭਰਾ ਸੀਗੇ, ਜਾਂ ਤੁਸੀਂ ਦੱਸਿਆ ਕਿ ਜੱਟ ਕੌਮ ਸੀਗੀ, ਜਾਂ ਮਰਾਸੀ ਸੀਗੇ, ਜਾਂ ਅਰਾਈ ਸੀਗੇ, ਜਾਂ ਮਹਾਜਨ ਸੀਗੇ, ਇਹ ਆਪਸ ਦੇ ਵਿੱਚ ਮਿਲਦੇ ਵਰਤਦੇ ਸੀਗੇ ਵਿਆਹਾਂ ਸ਼ਾਦੀਆਂ ਦੇ ਵਿੱਚ? ਜਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ, ਅਗਰ ਉੱਥੇ ਕੋਈ ਵੀ ਫੰਕਸ਼ਨ ਹੋਣਾ, ਰਾਸਲੀਲਾ ਪੈਂਦੀ ਸੀ ਰਾਤ ਨੂੰ, ਜਦ ਸਭ ਇਕੱਠੇ ਕੋਈ ਧਾਰਮਿਕ ਪ੍ਰੋਗਰਾਮ ਹੈ ਸਾਰੇ ਇਕੱਠੇ ਮੰਦਰ ਦੇ ਵਿੱਚ, ਉਹਨਾਂ ਦੇ ਵਿੱਚ ਐਜੀਟੇਸ਼ਨ ਚੱਲਦੀ ਹੁੰਦੀ ਸੀਗੀ ਅੰਗਰੇਜ਼ਾਂ ਦੇ ਖਿਲਾਫ਼, ਕਾਂਗਰਸ ਵੱਲੋਂ, ਉਹ ਸਾਰੇ ਜਿਹੜੇ ਘਰਾਂ ਬਾਹਰ ਫੇਰੀਆਂ ਨਿਕਲਦੀਆਂ ਸੀਗੀਆਂ, ਸਭ ਇਕੱਠੇ ਹੁੰਦੇ ਸੀਗੇ, ਇਕੱਠੇ ਹੁੰਦੇ ਸੀਗੇ। ਇਹਦਾ ਮਤਲਬ ਕਿ 1947 ਤੋਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ, ਇਹ ਨਫ਼ਰਤਾਂ ਜਿਹੜੀਆਂ ਨੇ ਉਹਨਾਂ ਦੇ ਬੀਜ ਜਿਹੜੇ ਨੇ ਉਹ ਰਾਜਨੀਤਿਕ ਲੋਕਾਂ ਨੇ ਬੀਜੇ, ਇਹਦਾ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ? ਪੂਰੀ ਤਰ੍ਹਾਂ, ਪੂਰੀ ਤਰ੍ਹਾਂ। ਤੇ ਗੁਪਤਾ ਜੀ ਸਾਨੂੰ ਇਹ ਦੱਸੋ ਤੁਸੀਂ ਕਿ ਤੁਹਾਨੂੰ ਕੋਈ ਯਾਦ ਹੈ ਜਿਨ੍ਹਾਂ ਬੱਚਿਆਂ ਦੇ ਨਾਲ ਤੁਸੀਂ ਖੇਡਦੇ ਰਹੇ ਹੋ, ਉੱਥੋਂ ਦੇ ਮੁਸਲਮਾਨ ਬੱਚੇ ਜਾਂ ਜਿਹੜੇ ਉੱਧਰ ਰਹਿ ਗਏ ਪੰਜਾਬ ਦੇ ਵਿੱਚ, ਉਹਨਾਂ ਦੇ ਬਾਰੇ ਜੇ ਕੁਛ ਤੁਹਾਨੂੰ ਯਾਦ ਹੋਵੇ? ਜਿਸ ਤੱਕ ਤੇਰੇ ਜੀ ਮੇਰੇ ਨਾਲ ਜਿਹੜੇ ਪੜ੍ਹਦੇ ਸੀਗੇ ਲੋਕ, ਉਹਨਾਂ 'ਚ ਤਕਰੀਬਨ 2-4 ਦੇ ਹਾਲ ਤੱਕ ਮੈਨੂੰ ਯਾਦ ਹੈ। ਇੱਕ ਤਾਂ ਜਿਹੜੇ ਪਠਾਨਕੋਟ ਵੀ ਆ ਗਏ ਸੀ ਵਿਚਾਰ ਦੀ ਡੈਥ ਹੋ ਗਈ ਸੀ, ਹੈਂਜੀ, ਅਤੇ ਇੱਕ ਹੁੰਦੇ ਧਾਰੀਵਾਲ ਹੁੰਦੇ ਸੀਗੇ, ਅਤੇ ਹੁਣ ਤਾਂ ਉਹਨੇ ਇੰਨਾ ਟਾਈਮ ਗੈਪ ਪੈ ਗਿਆ, ਅਤੇ ਉਹ ਵੀ ਅੱਗੇ ਜਨਰੇਸ਼ਨ ਗੈਪ 'ਤੇ ਚੱਲਦੇ ਚੱਲਦੇ ਆ, ਹੁਣ ਉਹ ਯਾਦ ਵੀ ਨਹੀਂ ਰਹੇ, ਲੇਕਿਨ 2-3 ਦੋਸਤ ਹੁੰਦੇ ਸੀਗੇ, ਕੁਸ਼ਲ ਹੁੰਦਾ ਸੀਗਾ, ਇੱਕ ਧਰਮਪਾਲ ਹੁੰਦਾ ਸੀਗਾ, ਇਹੋ ਜਿਹੀ ਬਾਕੀ ਨੇ ਮੁਸਲਮਾਨਾਂ ਦੇ ਵਿੱਚ ਸਾਡੇ ਨਹੀਂ ਸੀ, ਕਿਉਂਕਿ ਉਹਨਾਂ ਦੇ ਥੋੜ੍ਹਾ ਠੱਠੀ 'ਚ ਅਲੱਗ ਅਲੱਗ ਹੁੰਦੇ ਸੀ ਨਾ ਥੋੜ੍ਹਾ, ਅਤੇ ਇਸ ਕਰਕੇ ਉਹ ਬਹੁਤੀ ਯਾਦ ਨਹੀਂ ਹੈਗੀ ਉਹਨਾਂ ਦੀ। ਤੁਹਾਨੂੰ ਬਹੁਤੀ ਯਾਦ ਨਹੀਂ ਹੈ? ਅੱਛਾ, ਮੈਨੂੰ ਇੱਕ ਗੱਲ ਦੱਸੋ ਗੁਪਤਾ ਜੀ ਕਿ ਤੁਸੀਂ ਕਿਹੜੇ ਸਕੂਲ ਦੇ ਵਿੱਚ ਉਦੋਂ ਪੜ੍ਹਦੇ ਸੀਗੇ, ਅਤੇ ਕੀ ਤੁਹਾਡੇ ਨਾਲ ਉਦੋਂ ਮੁਸਲਮਾਨ ਬੱਚੇ ਵੀ ਪੜ੍ਹਦੇ ਹੁੰਦੇ ਸੀ? ਮੈਂ ਉਦੋਂ ਸੈਕਿੰਡ ਕਲਾਸ ਪੜ੍ਹਦਾ, ਸਰਕਾਰੀ ਸਕੂਲ ਹੀ ਸੀਗਾ, ਪ੍ਰਾਇਮਰੀ ਸਕੂਲ ਸਰਕਾਰੀ ਸੀਗਾ, ਪਿੰਡ ਦੇ ਵਿੱਚ ਸੀਗਾ, ਪਿੰਡ ਦੇ ਵਿੱਚ ਹੀ ਸੀਗਾ, ਪਿੰਡ ਦੇ ਵਿੱਚ ਸੀਗਾ, ਔਰ ਹਾਲੇ ਤੱਕ ਮੈਨੂੰ ਪੂਰਾ ਨਕਸ਼ਾ ਯਾਦ ਹੈ ਵੀ ਸਕੂਲ ਜਦੋਂ ਅਸੀਂ ਨਿਕਲਦੇ ਸੀ, ਅੱਗੇ ਇੱਕ ਕੂਲ ਆਉਂਦੀ ਸੀ, ਫਿਰ ਅੱਗੇ ਜਾ ਕੇ ਆਟੇ ਦੀ ਚੱਕੀ ਆ ਜਾਂਦੀ ਸੀ ਇੱਕ, ਫਿਰ ਉਹ ਫਿਰ ਸਾਡਾ ਇਸ ਤਰ੍ਹਾਂ ਤੱਕ ਪੂਰਾ ਨਕਸ਼ਾ ਜਿਹੜਾ ਉਹਨਾਂ ਗੱਲ ਤੱਕ ਯਾਦ। ਅੱਛਾ ਜੀ, ਅਤੇ ਤੁਹਾਡਾ ਦਿਲ ਕਰਦਾ ਕਦੀ ਜਾਣ ਨੂੰ ਜੇ ਮੌਕਾ ਮਿਲੇ ਤਾਂ? ਬਹੁਤ ਕਰਦਾ ਜੀ, ਬਹੁਤ ਕਰਦਾ, ਹਾਲ ਤੱਕ ਉਹ ਨਕਸ਼ਾ ਯਾਦ ਹੋਵੇ, ਹਾਲ ਤੱਕ ਮੈਂ ਵੀ ਕਹਿ ਸਕਦਾ ਕਿ ਅਗਰ ਮੈਨੂੰ ਪਿੰਡ ਦੀ ਹੱਦ ਦੇ ਵਿੱਚ ਕੋਈ ਛੱਡ ਦੇ ਤਾਂ ਮੈਂ ਆਪਣੇ ਘਰ ਪਹੁੰਚ ਜਾਵਾਂਗਾ। ਆਪਣੇ ਘਰ ਪਹੁੰਚ ਜਾਓਗੇ। ਅੱਛਾ ਜੀ, ਤੇ ਮੈਨੂੰ ਲੱਗਦਾ ਕਿ ਬੜਾ ਕੁਛ ਬਦਲ ਗਿਆ ਹੋਏਗਾ, ਤੁਸੀਂ ਅੱਜ ਵੀ ਪਛਾਣ ਲਓਗੇ ਜੇ ਮੈਂ ਜੋ ਨਕਸ਼ਾ ਮੇਰੇ ਦਿਮਾਗ 'ਚ ਆਇਆ, ਅਗਰ ਉਹ ਹੋਏਗਾ ਤਾਂ ਫਿਰ ਪਛਾਣ ਲਿਆ, ਅਤੇ ਉਸ ਤੋਂ ਬਾਅਦ ਜੇ ਢਾਹ ਢੁਆਈ ਹੋ ਗਈ ਤਾਂ ਨਵੀਆਂ ਬਿਲਡਿੰਗਾਂ। ਅੱਛਾ ਜੀ, ਹੁਣ ਮੈਂ ਤੁਹਾਡੇ ਆਊਟਾਂ ਦੀ ਵੇ ਫਾਈਲ ਕਰ, ਹੁਣ ਸਾਡਾ ਗਲੀ ਅਗਰ ਮੁਸਲਮਾਨ ਅਜੇ ਨਹੀਂ ਪਛਾਣ ਸਕਦਾ, ਕੋਈ ਸਾਰੇ ਕੱਚੇ ਹੁੰਦੇ ਸੀਗੇ, ਕੱਚੇ ਘਰ ਹੁੰਦੇ ਸੀਗੇ, ਕੱਚੇ ਉਦੋਂ ਮਤਲਬ ਜਿਹੜੇ ਆ ਜ਼ਿਆਦਾਤਰ ਘਰ ਕੱਚੇ ਹੀ ਹੁੰਦੇ ਸੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਕਾਫੀ ਆਬਾਦੀਆਂ ਜਿਹੜੀਆਂ ਕੱਚੇ ਘਰਾਂ ਦੀਆਂ ਸੀਗੀਆਂ, ਲੇਕਿਨ ਜਿਹੜੇ ਕੋਈ ਸ਼ਹਿਰਾਂ ਦੇ ਲੋਕ ਥੋੜ੍ਹੇ ਸੀਗੇ ਉਹ ਪੱਕੇ ਵੀ ਮਕਾਨ ਵੀ ਹੁੰਦੇ ਸੀ, ਕੱਚੇ ਵੀ ਹੁੰਦੇ ਸੀਗੇ, ਲੇਕਿਨ ਸਾਡੀ ਜਿਹੜੀ ਫੈਮਿਲੀ ਸੀਗੀ ਉਹ ਵੈਲ ਟੂ ਡੂ ਫੈਮਿਲੀ ਸੀ, ਇਸ ਕਰਕੇ ਸਾਡੇ ਮਕਾਨ ਠੀਕ ਠਾਕ ਸੀ। ਅਤੇ ਤੁਸੀਂ ਸਾਨੂੰ ਇੱਕ ਗੱਲ ਦੱਸੀ ਕਿ ਤੁਹਾਡੇ ਪਿਤਾ ਜੀ ਉੱਥੇ ਪਾਕਿਸਤਾਨ ਦੇ ਵਿੱਚ, ਮਤਲਬ ਪਾਕਿਸਤਾਨ ਤੇ ਉਦੋਂ ਹੈ ਹੀ ਨਹੀਂ ਸੀ, ਹਿੰਦੁਸਤਾਨ ਦਾ ਹੀ ਹਿੱਸਾ ਸੀਗਾ ਇੱਕ, ਤੇ ਜਿਹੜਾ ਮੌਜੂਦਾ ਪਾਕਿਸਤਾਨ ਆ ਉੱਥੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨੇ ਉਹ ਤੁਹਾਡੇ ਪਿਤਾ ਜੀ ਜਿਹੜੇ ਨੇ ਉਹ ਸਰਕਾਰੀ ਟੀਚਰ ਸੀਗੇ। ਗੁਪਤਾ ਜੀ ਤੁਸੀਂ ਸਾਨੂੰ ਦੱਸਿਆ ਕਿ ਤੁਹਾਡੇ ਪਿਤਾ ਜੀ ਸਰਕਾਰੀ ਟੀਚਰ ਸੀਗੇ, ਉਸ ਸਮੇਂ ਅਧਿਆਪਕਾਂ ਦਾ ਰੁਤਬਾ ਸਮਾਜ ਦੇ ਵਿੱਚ ਬਹੁਤ ਵੱਡਾ ਸੀਗਾ, ਵਿਲੱਖਣ ਸੀਗਾ, ਲੋਕੀ ਉਹਨਾਂ ਨੂੰ ਸਨਮਾਨਯੋਗ ਸ਼ਖਸੀਅਤ ਮੰਨਦੇ ਸੀ, ਅੱਜ ਕੱਲ੍ਹ ਦੀ ਨਿਸਬਤ, ਤਾਂ ਤੁਹਾਡੇ ਪਿਤਾ ਜੀ ਉਸ ਲਈ ਕਿੱਥੇ ਸਰਵਿਸ ਕਰਦੇ ਸੀਗੇ?
ਐਸਾ ਜੀ ਕਿ ਉਹ ਸਾਡਾ ਹੈਡ ਮਰਾਲਾ ਉੱਥੋਂ ਕੋਈ 8-10 ਕਿਲੋਮੀਟਰ ਦੇ ਪਿੰਡ ਤੁਹਾਡੇ ਪਿੰਡ ਤੋਂ ਹਾਂ ਹੈਡ ਮਰਾਲਾ ਉੱਥੇ ਟੀਚਰ ਸਨ ਔਰ ਉਹ ਜਿੱਥੇ ਤੱਕ ਇੱਜ਼ਤ ਦੀ ਗੱਲ ਹੈ ਇਹ ਤਾਂ ਬਹੁਤ ਹੀ ਸਹੀ ਗੱਲ ਕੀਤੀ ਸੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਸੀ ਅਤੇ ਉਹਨਾਂ ਨੇ ਹਰ ਜੋ ਬੱਚਾ ਦੂਜੇ ਸਾਰਿਆਂ ਨੂੰ ਮਾਣ ਸਨਮਾਨ ਦੀ ਨਜ਼ਰ ਦੇਖਦੇ ਸੀਗੇ ਔਰ ਕੋਈ ਉਹਨਾਂ ਦੀ ਕੋਈ ਗੱਲਬਾਤ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਆ ਜਾ ਕੇ ਅਤੇ ਸਾਡੇ ਫਾਦਰ ਸਾਹਿਬ ਕੋਲੋਂ ਆ ਕੇ ਸਲਾਹ ਲੈਂਦੇ ਸੀਗੇ ਉਹਨਾਂ ਦੀ ਗਾਈਡੈਂਸ ਲੈਂਦੇ ਸੀਗੇ ਅਤੇ ਵੈਸੇ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਦੱਸਿਆ ਕਿ ਮਹਾਜਨ ਬਰਾਦਰੀ ਜਿਹੜੀ ਸੀ ਉਹ ਉਹਨਾਂ ਦੀ ਮਾਤਰਾ ਵਧੇਰੇ ਸੀ ਜਾਂ ਉਹਨਾਂ ਦੇ ਪਰਿਵਾਰ ਜਿਹੜੇ ਸੀਗੇ ਉਹ ਜ਼ਿਆਦਾ ਸੀਗੇ ਉੱਥੇ ਵਸਦੇ ਸੀਗੇ ਤਾਂ ਇਹ ਦੱਸੋ ਤੁਸੀਂ ਕਿ ਬਾਕੀ ਜਿਹੜਾ ਉਹਨਾਂ ਦਾ ਲੋਕਾਂ ਦਾ ਕਾਰੋਬਾਰ ਕੀ ਸੀਗਾ ਕਾਰੋਬਾਰ ਜੀ ਬਜਾਜੀ ਵੀ ਸੀਗੀ ਕਰਿਆਨੇ ਦੁਕਾਨ ਹੁੰਦੀ ਸੀ ਹਲਵਾਈ ਵੀ ਹੁੰਦੇ ਸੀਗੇ ਡਾਕਟਰ ਵੀ ਸੀਗੇ ਅੱਛਾ ਫਿਰ ਆਪਣਾ ਜਿਹੜੇ ਆਟੇ ਦੀਆਂ ਚੱਕੀਆਂ ਇਹਦਾ ਮਤਲਬ ਕਿ ਤੁਹਾਡਾ ਪਿੰਡ ਜਿਹੜਾ ਹੈ ਉਹ ਬੜੇ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਸੀਗਾ ਜਿਹੜੇ ਲੋਕੀ ਉਸ ਸਮੇਂ ਨੌਕਰੀਆਂ ਕਰਦੇ ਸੀਗੇ ਡਾਕਟਰ ਸੀਗੇ ਜਾਂ ਹੋਰ ਜਿਹੜੇ ਪਦਵੀਆਂ ਦੇ ਉੱਤੇ ਵਿਰਾਜਮਾਨ ਸੀਗੇ ਤੇ ਉਹ ਲੋਕ ਜਿਹੜੇ ਨੇ ਇਸ ਦਾ ਮਤਲਬ ਕਿ ਬੜੇ ਪੜ੍ਹੇ ਲਿਖੇ ਸੀਗੇ ਉਸ ਸਮੇਂ ਦੇ ਵਿੱਚ ਵੀ ਲੇਕਿਨ ਇਹਨਾਂ ਦਾ ਸਾਨੂੰ ਗਿਆਨ ਨਹੀਂ ਵੀ ਕਿੰਨੇ ਸੀਗੇ ਲੇਕਿਨ ਹੈ ਅੱਛੇ ਹੀ ਉਹਨਾਂ ਦੀ ਰੁਤਬਾ ਚੰਗਾ ਸੀਗਾ ਉਹਦੇ 'ਚ ਤੁਹਾਡੀ ਹੋਰ ਥੋੜ੍ਹੀ ਜਿਹੀ ਜਾਣਕਾਰੀ ਦਿਆਂ ਵੀ ਸਾਡੇ ਇੱਕ ਅੱਟ ਦੀ ਚੱਕੀ ਹੁੰਦੀ ਸੀ ਉਹਨਾਂ ਨੇ ਨਵਾਂ ਨਵਾਂ ਰੇਡੀਓ ਲਿਆਂਦਾ ਸੀ ਉਹਨਾਂ ਨੇ ਏਰੀਆ ਲਾ ਕੇ ਰੇਡੀਓ ਨੇ ਸਾਰਾ ਪਿੰਡ ਇਕੱਠੇ ਹੋਣਾ ਅਤੇ ਜਿਹੜੇ ਸਾਡੇ ਵਰਗੇ ਬੱਚੇ ਸੀਗੇ ਉਹ ਉਹਦੇ ਆਲੇ ਦੁਆਲੇ ਦੇਖਦੇ ਵੀ ਭਾਈ ਬੋਲਦਾ ਕਿੱਥੋਂ ਹੈ ਉਹ ਮਤਲਬ ਪਹਿਲਾਂ ਸਭ ਤੋਂ ਪਹਿਲੇ ਰੇਡੀਓ ਉਹਨਾਂ ਨੇ ਲਿਆਂਦਾ ਸੀ ਠੀਕ ਸੀ ਠੀਕ ਅੱਛਾ ਗੁਪਤਾ ਜੀ ਮੈਨੂੰ ਇਹ ਦੱਸੋ ਤੁਸੀਂ ਦੱਸਿਆ ਕਿ ਆਪਣੇ ਵੰਡਾਰਾ ਹੋ ਗਿਆ 1947 ਦਾ 1947 ਦੇ ਵੰਡਾਰੇ ਤੋਂ ਬਾਅਦ ਤੁਸੀਂ ਜਿਹੜਾ ਹੈ ਉਹ ਨਵਾਂ ਸ਼ਹਿਰ ਆਪਣੇ ਜੰਮੂ ਕਸ਼ਮੀਰ ਸਾਡੇ ਭਾਰਤ ਦੀ ਸਟੇਟ ਹੈ ਉੱਥੇ ਪਹੁੰਚੇ ਤੁਸੀਂ ਅਤੇ ਉਹ ਤੁਸੀਂ ਦੱਸੋ ਕਿ ਉੱਥੇ ਕਿਸ ਤਰ੍ਹਾਂ ਪਹੁੰਚੇ ਉਹ ਤੁਹਾਡਾ ਸਫ਼ਰ ਜਿਹੜਾ ਹੈ ਉਸ ਬਾਰੇ ਅਸੀਂ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ ਸਾਹਿਬ ਤੁਸੀਂ ਜਿਹੜਾ ਜ਼ਿਕਰ ਕੀਤਾ ਜਿਹੜੇ ਸਾਰੀਆਂ ਸਾਰਾ ਕੁਝ ਉੱਥੇ ਛੱਡਤਾ ਦਿਮਾਗ 'ਚ ਇਹੋ ਸੀਗਾ ਵੀ 10-15 ਦਿਨਾਂ ਬਾਅਦ ਅਸੀਂ ਆ ਜਾਣਾ ਜੱਦੀ ਜਾਇਦਾਦ ਛੱਡੀਆਂ ਥੋੜ੍ਹੀ ਜਾਂਦੀਆਂ ਘੋੜੇ ਕੀਤੇ ਸਾਡੇ ਪਿਤਾ ਜੀ ਨੇ ਮਤਲਬ ਸਵੇਰ ਦੇ ਹਾਲੀ ਤਾਰਿਆਂ ਦੀ ਛਾਂ ਦੇ ਵਿੱਚ ਲਾਲਟਨ ਦੇ ਘੋੜਿਆਂ 'ਤੇ ਉੱਥੇ ਇੱਕ ਬੰਨ ਸੀਗਾ ਉਹਦੇ ਉੱਧਰੋਂ ਚੱਲ ਕੇ ਸੁਚੇਤਗੜ੍ਹ ਬਾਰਡਰ ਤੋਂ ਹੋ ਕੇ ਅਸੀਂ ਉੱਥੇ ਪਹੁੰਚੇ ਜੀ ਆਪਣਾ ਨਵਾਂ ਸ਼ਹਿਰ ਆਰਐਸਪੁਰਾ ਔਰ ਉੱਥੇ ਬਹੁਤ ਸਾਰੀਆਂ ਫੈਮਲੀਆਂ ਆਲੇ ਦੁਆਲੇ ਪਹੁੰਚੀਆਂ ਜੀ ਉੱਥੇ ਇੱਕ ਮਹਾਜਨ ਸਨ ਸਾਂਝੀ ਰਾਮ ਮਹਾਜਨ ਉਹਨਾਂ ਨੇ ਸਾਰਿਆਂ ਦਾ ਪ੍ਰਬੰਧ 3 ਦਿਨ ਵਾਸਤੇ ਖਾਣ ਪੀਣ ਰਹਿਣ ਦਾ ਉਹਨੇ ਨਹੀਂ ਕੀਤਾ ਉਸ ਪਿੰਡ ਦੇ ਲੋਕਾਂ ਨੇ ਉਹ ਇੱਕ ਸ਼ਾਹੂਕਾਰ ਨੇ ਅੱਛਾ ਇੱਕ ਸ਼ਾਹੂਕਾਰ ਨੇ ਜਿਹੜਾ ਸੀਗਾ ਉਹ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਜਿਹੜਾ ਸੀ ਉਹ ਕੀਤਾ ਹੋਇਆ ਸੀਗਾ ਉਸ ਤੋਂ ਬਾਅਦ ਫਿਰ ਇੱਕ ਕਮਰਾ ਲੀਲਾ ਸਾਡੇ ਪਿਤਾ ਜੀ ਨੇ ਕਿਰਾਏ 'ਤੇ ਲੇਕਿਨ ਦਾਦੀ ਸਾਡੀ ਹਾਲੀ ਫਿਰ ਵੀ ਉੱਥੇ ਉਹ ਆਈ ਨਹੀਂ ਸਾਡੇ ਨਾਲ ਉਹ ਫਿਰ ਬੜੀਆਂ ਬਾਰਿਸ਼ਾਂ ਸ਼ੁਰੂ ਹੋ ਗਈਆਂ ਬਹੁਤ ਜ਼ਿਆਦਾ ਹੱਦ ਤੱਕ ਲੋਕ ਯਾਦ ਕਰਦੇ ਇੰਨੀ ਜ਼ਬਰਦਸਤ ਬਾਰਿਸ਼ਾਂ ਹੋਈਆਂ ਸਾਡੇ ਪਿਤਾ ਜੀ ਫਿਰ ਉੱਥੇ ਪਿੰਡ ਗਏ ਬੜੀ ਜ਼ਬਰਦਸਤੀ ਦਾਦੀ ਨੂੰ ਟਾਂਗੇ 'ਚ ਬਿਠਾ ਕੇ ਲਿਆਂਦਾ ਵਰਦੀ ਬਾਰਿਸ਼ 'ਚ ਲੇਕਿਨ ਉਹਨੇ ਇੱਕ ਗੱਲ ਜ਼ਰੂਰ ਕੀਤੀ ਕਿ ਨਾਲ ਸਿਲਾਈ ਮਸ਼ੀਨ ਵੀ ਰੱਖ ਲਈ ਨਾਲ ਅੱਛਾ ਜੀ ਉਹ ਫਿਰ ਉਹ ਜਦੋਂ ਇੱਥੇ ਆਏ ਅਤੇ ਉਹ ਦਾਦੀ ਨਾਲ ਇਸੇ ਦੌਰਾਨ ਦੇ ਵਿੱਚ ਹੁਣ ਇੰਨਾ ਟਾਇਮ ਸੰਨ ਸੁਣ ਨਹੀਂ ਯਾਦ ਇਹ ਮਹੀਨਾ ਮਹੀਨਾ ਨਹੀਂ ਯਾਦ ਲੇਕਿਨ ਇੱਕ ਦਿਨ ਕੀ ਹੋਇਆ ਜੀ ਵੀ ਉਸ ਰੇਲ ਗੱਡੀ ਦੀ ਸੀਟੀ ਦੀ ਆਵਾਜ਼ ਆਈ ਅੱਛਾ ਜੀ ਸੀਟੀ ਦੀ ਆਵਾਜ਼ ਆਈ ਅਤੇ ਲੋਕ ਕਹਿੰਦੇ ਟ੍ਰੇਨ ਆ ਗਈ ਟ੍ਰੇਨ ਆ ਗਈ ਮੈਂ ਵੀ ਉੱਥੋਂ ਬਚਪਨ ਸੀਗਾ ਮੈਂ ਵੀ ਦੁੜਕੀ ਮਾਰੀ ਅਤੇ ਮੈਂ ਸਟੇਸ਼ਨ ਵਾਲੇ ਪਾਸੇ ਦੌੜਿਆ ਮੈਂ ਦੇਖਣ ਟ੍ਰੇਨ ਹੁੰਦੀ ਕੀ ਹੈ ਟ੍ਰੇਨ ਵੇਖਣ ਦੇ ਹਾਂਜੀ ਮਤਲਬ ਉਸ ਵੇਲੇ ਤੁਹਾਨੂੰ ਪਤਾ ਨਹੀਂ ਸੀਗਾ ਵੀ ਟ੍ਰੇਨ ਕੀ ਹੁੰਦੀ ਦੌੜਿਆ ਅਤੇ ਹਾਲੀ ਸਟੇਸ਼ਨ ਤੋਂ ਕਾਫੀ ਫਰਲਾਂਗ ਤੋਂ ਫਰਲਾਂਗ ਉਹਦਾ ਹੀ ਸੀਗਾ ਫਿਰ ਸੀਟੀ ਵੱਜ ਗਈ ਅਤੇ ਰੌਲਾ ਪੈ ਗਿਆ ਜੀ ਗੱਡੀ ਚਲੇਗੀ ਗੱਡੀ ਚਲੇਗੀ ਲੇਕਿਨ ਨਾਲ ਹੀ ਇਹ ਗੱਲ ਹੈ ਵੀ ਉਹ ਟ੍ਰੇਨ ਸੀਗੀ ਨਾ ਉਹ 'ਚ ਸਾਰੇ ਹੀ ਮਤਲਬ ਕਤਲ ਕੀਤੇ ਅਤੇ ਖੂਨ ਖੂਨੋ ਖੂਨ ਸੀ ਟ੍ਰੇਨ ਸਾਰੀ ਔਰ ਉਹ ਫਿਰ ਉਹ ਵੀ ਦੱਸਦੇ ਸੀਗੇ ਕਿ ਉਹ ਜਿਹੜੀ ਟ੍ਰੇਨ ਹੈ ਉਹ ਆਖਰੀ ਟ੍ਰੇਨ ਸੀ ਜਿਹੜੀ ਹਿੰਦੁਸਤਾਨ ਪਾਕਿਸਤਾਨ ਕਿਹੜੇ ਸਟੇਸ਼ਨ ਤੋਂ ਆਈ ਸੀ ਗੁਪਤਾ ਜੀ ਉਹ ਜੰਮੂ ਤੋਂ ਅੱਛਾ ਜੀ ਮਤਲਬ ਸਾਰੇ ਉਹਦੇ ਨਾਲ ਲਾਸ਼ਾਂ ਨਾਲ ਭਰੀ ਹੋਈ ਟ੍ਰੇਨ ਸੀਗੀ ਤੇ ਉਹ ਮਤਲਬ ਆਖਰੀ ਟ੍ਰੇਨ ਸੀਗੀ ਜਿਹੜੀ ਪਾਕਿਸਤਾਨ ਤੋਂ ਇੱਧਰ ਆਈ ਸੀਗੀ ਜੋ ਲੋਕ ਕਹਿੰਦੇ ਉਹ ਫਿਰ ਉਹ ਮੈਂ ਜਿਸ ਵੇਲੇ ਸੀਨ ਦੇਖਣਾ ਨਾ ਗਦਰ ਫਿਲਮ ਕਦੀ ਦੇਖ ਜਿਹੜੇ ਆਉਂਦਾ ਸੀਨ ਤੇ ਮੈਨੂੰ ਪੂਰਾ ਸੀਨ ਆਪਣਾ ਉਹ ਯਾਦ ਆ ਜਾਂਦਾ ਮਤਲਬ ਤੁਸੀਂ ਤਾਂ ਬੱਚੇ ਸੀਗੇ ਡਰੇ ਮੈਂ ਦੌੜ ਗਿਆ ਵਾ ਨਹੀਂ ਡਰ ਦੇਖੀ ਨਹੀਂ ਟ੍ਰੇਨ ਤਾਂ ਮਤਲਬ ਦੇਖੀ ਨਹੀਂ ਗਈ ਤੁਹਾਡੇ ਕੋਲ ਉਹ ਟ੍ਰੇਨ ਮੇਰੇ ਤੋਂ ਪਹਿਲੇ ਚਲੀ ਗਈ ਲੇਕਿਨ ਲੋਕਾਂ ਦਾ ਵਿੱਚ ਚਰਚਾ ਜੀ ਨਹੀਂ ਸੀਗੀ ਉਹ ਮੈਨੂੰ ਯਾਦ ਸੀਗੀ ਵੀ ਇਹ ਗੱਡੀ ਸਾਰੀ ਮੈਨੂੰ ਲਾਸ਼ਾਂ ਨਾਲ ਹੀ ਭਰੀ ਲਾਸ਼ਾਂ ਨਾਲ ਭਰੀ ਹੋਈ ਹੈ ਹਾਂਜੀ ਅਤੇ ਉਹ ਫਿਰ ਇਹ ਵੀ ਕਹਿੰਦੇ ਵੀ ਉਸ ਤੋਂ ਬਾਅਦ ਫਿਰ ਆਉਣ ਜਾਣ ਨਹੀਂ ਹੋਇਆ ਕੋਈ ਲੇਕਿਨ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ ਮਹਿਤਾ ਸਾਹਿਬ ਵੀ 2-3 ਮਹੀਨੇ ਬਾਅਦ ਫਿਰ ਅਸੀਂ ਨਾ ਗੱਡਿਆਂ 'ਤੇ
ਗੱਡਿਆਂ ਦੇ ਸਾਡੀਆਂ ਫੈਮਲੀਆਂ ਇੱਥੇ ਆ ਗਈਆਂ ਜੀ ਸਤਵਾਰੀ। ਅੱਛਾ ਜੀ, ਕਿਹੜਾ ਪਿੰਡ ਦੱਸਿਆ ਤੁਸੀਂ? ਮਤਲਬ ਕਤਲੋ ਗਾਰਤ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਫਿਰ ਕੁਝ ਆਰਮੀ ਦੀਆਂ ਗੱਡੀਆਂ ਵੀ ਆਉਂਦੇ ਜਾਂਦੇ ਦੇਖਦੇ ਸੀਗੇ। ਹਫਤੇ ਬਾਅਦ ਫਿਰ ਸਾਨੂੰ ਨਾ ਆਰਮੀ ਦੀ ਗੱਡੀਆਂ ਨੇ ਪਠਾਨਕੋਟ ਲਿਆਂਦਾ ਰਾਤ ਨੂੰ। ਲੇਕਿਨ ਉਹਨਾਂ ਦੇ ਇੱਥੇ ਸੜਕ ਨਹੀਂ ਹੁੰਦੀ ਅਤੇ ਔਰ ਸਾਡਾ ਸਾਰੇ ਚੇਰ ਕੱਚੀ ਸੜਕ ਚੇਰ ਹੈ। ਇਹ ਜਿਹੜਾ ਮਾਧੋਪੁਰ ਦਾ ਪੁਲ ਹੈ, ਇਹ ਇਹਦੇ ਉੱਤੇ ਕਿਸ਼ਤੀਆਂ ਦਾ ਪੁਲ ਹੁੰਦਾ ਸੀ, ਕਿਸ਼ਤੀਆਂ ਦੇ ਉੱਤੋਂ ਗੱਡੀਆਂ ਲੰਘੀਆਂ ਆਰਮੀ। ਅੱਛਾ, ਇਹ ਮਾਧੋਪੁਰ ਦਾ ਜਿਹੜਾ ਪੁਲ ਹੈ ਉਸ ਵੇਲੇ ਪੱਕਾ ਪੁਲ ਨਹੀਂ ਸੀਗਾ, ਕਿਸ਼ਤੀਆਂ ਦਾ ਪੁਲ ਸੀਗਾ, ਮਤਲਬ 47 ਦੇ ਵਿੱਚ ਕਿਸ਼ਤੀਆਂ ਦਾ। ਤੇ ਆਰਮੀ ਤੁਹਾਨੂੰ ਜਿਹੜੀ ਹੈ ਉਹ ਸਤਵਾਰੀ ਤੋਂ ਪਠਾਨਕੋਟ ਲੈ ਕੇ ਪਠਾਨਕੋਟ ਲਿਆਂਦਾ ਉਹਨਾਂ ਨੇ, ਜਿੱਥੇ ਰੇਲਵੇ ਇਨ ਗੇਟ ਹੈ ਨਾ, ਜਿਹੜਾ ਰੇਲਵੇ ਇਨ ਗੇਟ ਦੇ ਨਾਲ, ਉੱਥੇ ਸਾਨੂੰ ਉਤਾਰ ਦਿੱਤਾ। ਅਸੀਂ ਰਾਤ ਉੱਥੇ ਕੱਟੀ। ਉੱਥੇ ਉੱਥੇ ਕੂਲ ਚੱਲਦੀ ਹੁੰਦੀ ਸੀ, ਉਹਦਾ ਅਸੀਂ ਪਾਣੀ ਪੂਣੀ ਪੀਤਾ। ਫਿਰ ਇੱਥੇ ਇੱਕ ਤੁਹਾਨੂੰ ਨਹੀਂ ਯਾਦ, ਲੇਕਿਨ ਰੇਲਵੇ ਸਟੇਸ਼ਨ ਦੇ ਨਾਲ ਇੱਕ ਮਿਤ ਸਿੰਘ ਟੀ ਸਟਾਲ, ਜੀ ਜੀ ਜੀ, ਉਹਦੇ ਪਿੱਛੇ ਇੱਕ ਵਰਕਸ਼ਾਪ ਹੁੰਦੀ ਸੀ। 3 ਦਿਨ ਅਸੀਂ ਉੱਥੇ ਰਹੇ, ਔਰ ਉੱਥੇ ਆਈ ਗਿਆ ਆਫਿਸਰ ਕਲੋਨੀ ਹੈ। 3 ਦਿਨ ਤੋਂ ਬਾਅਦ ਫਿਰ ਸਾਨੂੰ ਇਹ ਸ਼ਾਹਪੁਰ ਚੌਂਕ ਦੇ ਵਿੱਚ ਜਿਹੜੀ ਸਰਾਂ ਹੈ ਉੱਥੇ ਜਗ੍ਹਾ ਮਿਲੀ। ਅੱਛਾ ਜੀ। ਉੱਥੇ ਫਿਰ ਅਸੀਂ ਉੱਥੇ ਆ ਗਏ, ਬੜੀਆਂ ਫੈਮਲੀਆਂ ਸੀਗੀਆਂ ਉੱਥੇ ਉਸ ਦੌਰ ਦੇ ਵਿੱਚ। ਫਿਰ ਜਿਹੜਾ ਕਾਂਗਰਸ ਅਤੇ ਪਾਰਟੀ ਨੇ ਜਿਹੜੇ ਬਾਹਰੋਂ ਆਏ ਸਨ, ਰਿਫਿਊਜੀ ਕਹਿੰਦੇ ਸੀ, ਰਿਫਿਊਜੀਆਂ ਵਾਸਤੇ ਉਹਨਾਂ ਨੇ ਜਿਹੜੀਆਂ ਰਜਾਈਆਂ ਤਲਾਈਆਂ ਦੇ ਪ੍ਰਬੰਧ ਕੀਤੇ, ਕਿਉਂਕਿ ਉੱਥੇ ਸਾਡੀ ਰਜਾਈ ਜਿਹੜੀ ਚੋਰੀ ਹੋ ਗਈ ਸੀ। ਉੱਥੇ 15 ਦਿਨ ਅਸੀਂ ਲਾਏ ਉੱਥੇ। ਉਸ ਤੋਂ ਬਾਅਦ ਫਿਰ ਸਾਨੂੰ ਇਹ ਜਿੱਥੇ ਮੈਂ ਹੁੰਦਾ, ਸਤਵਾਰੀ ਤੁਸੀਂ 15 ਦਿਨ ਲਗਾਏ? 7 ਦਿਨ। 7 ਦਿਨ ਜਿਹੜੇ ਨੇ ਉਹ ਸਤਵਾਰੀ ਲਾਏ, ਅਤੇ ਉਸ ਤੋਂ ਪਹਿਲਾਂ ਤੁਸੀਂ ਨਵਾਂ ਸ਼ਹਿਰ ਜਿਹੜਾ ਹੈ ਉੱਥੇ ਰਹੇ, ਅਤੇ ਉਸ ਤੋਂ ਬਾਅਦ ਤੁਹਾਨੂੰ ਆਰਮੀ ਜਿਹੜੀ ਹੈ ਉਹ ਪਠਾਨਕੋਟ ਲੈ ਕੇ ਆਈ। ਔਰ 15 ਦਿਨ ਜਿਹੜੇ ਅਸੀਂ ਉੱਥੇ ਸ਼ਾਹਪੁਰ ਚੌਂਕ ਜਿਹੜੀ ਸਰਾਂ 'ਚ ਰਹੇ, ਅਤੇ ਫਿਰ ਸਾਨੂੰ ਇਹ ਜਿੱਥੇ ਮੈਂ ਬੈਠਾ ਇਹ ਅਲਾਟ, ਇਸ ਘਰ ਇਹ ਘਰ ਜਿਹੜਾ ਸੀਗਾ ਫਿਰ ਜਿਹੜਾ ਹੈ ਉਹ ਸਰਕਾਰ ਵੱਲੋਂ ਤੁਹਾਨੂੰ ਅਲਾਟ ਕੀਤਾ ਗਿਆ। ਅਤੇ ਇਸਦਾ ਮਤਲਬ ਇਹ ਹੈ ਕਿ ਤੁਸੀਂ 1947 ਤੋਂ ਬਾਅਦ ਜਿਹੜਾ ਹੈ ਆਪਣੇ ਪਿੰਡ ਤੋਂ ਉਜਾੜੇ ਤੋਂ ਬਾਅਦ ਜਿਹੜਾ ਹੈ ਉਹ ਖੱਜਲ ਖੁਆਰੀ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਸ ਘਰ ਦੇ ਵਿੱਚ ਪਹੁੰਚੇ, ਅਤੇ ਅੱਜ ਵੀ ਤੁਸੀਂ ਇਸ ਘਰ ਦੇ ਵਿੱਚ ਰਹਿ ਰਹੇ। ਅਸੀਂ ਤਾਂ ਬਚਪਨ ਸੀ ਨਾ, ਸਾਰੀ ਜ਼ਿੰਮੇਵਾਰੀ ਤਾਂ ਸਾਡੇ ਫਾਦਰ ਸਾਹਿਬ ਦੀ ਸੀ, ਉਹਨਾਂ ਨੇ ਜਿੰਨੀ ਕੁ ਖੱਜਲ ਖੁਆਰੀ ਦੇਖੀ ਹੈ ਅਤੇ ਉਹ ਅਸੀਂ, ਤੁਸੀਂ ਹੈਰਾਨ ਹੋ ਜਾਓਗੇ, ਬੜੀ ਮਸ਼ੀਨ ਲਿਆਂਦੀ ਸੀ ਉਹ ਸਾਡੇ ਰੋਜ਼ੀ ਰੋਟੀ ਦਾ ਸਾਧਨ ਬਣੀ ਉਹ। ਅੱਛਾ, ਜਿਹੜੀ ਸਿਲਾਈ ਮਸ਼ੀਨ ਸੀਗੀ, ਉਹ ਕੌਣ ਚਲਾਉਂਦੇ ਸੀਗੇ? ਫਾਦਰ ਸਾਹਿਬ, ਕਿਉਂਕਿ ਇੱਥੇ ਸਰਵਿਸ ਤੇ ਮਿਲੀ ਨਹੀਂ। ਅੱਛਾ, ਫਾਦਰ ਸਾਹਿਬ ਉਧਰ ਅਧਿਆਪਕ ਸੀਗੇ ਤੇ ਇਧਰ ਆ ਕੇ ਉਹਨਾਂ ਨੂੰ ਸਰਵਿਸ ਨਹੀਂ ਮਿਲੀ। ਸ਼ੌਕ ਉਹਨਾਂ ਦਾ ਟੇਲਰਿੰਗ ਦਾ ਸੀਗਾ। ਅੱਛਾ, ਸ਼ੌਕ ਟੇਲਰਿੰਗ ਦਾ ਸੀਗਾ। ਔਰ ਉਹ ਇੱਥੇ ਆ ਕੇ ਤੇ ਫਿਰ ਜਿੱਥੇ ਬਹਿਣਾ ਜੀ, ਉੱਥੇ ਸਵੇਰੇ ਜਿਹੜਾ ਕੋਈ ਕਮਾਉਣਾ ਤਾਂ ਉਹਨਾਂ ਰੋਟੀ ਪਾਣੀ ਸਾਡੀ ਚੱਲਦੀ ਰਹੀ ਜੀ। ਇਹਦਾ ਮਤਲਬ ਕਿ ਤੁਹਾਡੇ ਫਾਦਰ ਸਾਹਿਬ ਨੇ ਇੱਧਰ ਆ ਕੇ ਜਿਹੜੀ ਹੈ ਉਹ ਦਰਜੀ ਦਾ ਕੰਮ ਵੀ ਕੀਤਾ ਹੈ, ਤੇ ਬਾਅਦ ਵਿੱਚ ਤੁਹਾਡਾ ਉਹ ਰੋਟੀ ਰੋਟੀ ਦਾ ਸਾਧਨ ਬਣਿਆ, ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਸਹਾਇਕ ਸਿੱਧ ਹੋਇਆ। ਸੋ ਗੁਪਤਾ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਤੁਸੀਂ ਆ ਰਹੇ ਸੀਗੇ ਰਸਤੇ ਦੇ ਵਿੱਚ ਉਧਰੋਂ ਉਜਾੜੇ ਤੋਂ ਬਾਅਦ, ਤਾਂ ਰਸਤੇ ਦੇ ਵਿੱਚ ਤੁਸੀਂ ਕੋਈ ਏਦਾਂ ਦੇ ਦ੍ਰਿਸ਼ ਵੀ ਵੇਖੇ ਹੋਣੇ ਨੇ ਜਿੱਦਾਂ ਤੁਸੀਂ ਦੱਸ ਰਿਹਾ ਕਿ ਲਾਸ਼ਾਂ ਜਿਹੜੀਆਂ ਉਹ ਤਰ ਰਹੀਆਂ ਸੀਗੀਆਂ ਪਾਣੀ ਦੇ ਵਿੱਚ, ਜਾਂ ਲੋਕੀ ਜੱਥੇ ਜਿਹੜੇ ਨੇ ਉਹ ਕਤਲੋ ਗਾਰਤ ਕਰ ਰਹੇ ਸੀਗੇ, ਕੋਈ ਇਸ ਤਰ੍ਹਾਂ ਦੀ ਘਟਨਾ ਵੀ ਤੁਹਾਡੇ ਨਾਲ ਵਾਪਰੀ? ਵੈਸੇ ਕਤਲੋ ਗਾਰਤ ਦਾ ਦ੍ਰਿਸ਼ ਅਸੀਂ ਨਹੀਂ ਦੇਖਿਆ ਕੋਈ ਜੀ, ਕਿਉਂਕਿ ਸਾਨੂੰ ਜਿਹੜੇ ਪੇਰੈਂਟਸ ਦੂਰ ਤੇ ਜਾਣੀ ਹੈ, ਇੱਧਰ ਜਾਣੀ ਦਿੰਦੇ ਛੋਟੇ ਹੋਣ ਕਰਕੇ ਜਿਹੜਾ ਸੀਗਾ ਉਹ ਬਾਹਰ ਨਹੀਂ ਸੀ ਜਾਣ ਦਿੰਦੇ, ਤੇ ਇਸ ਕਰਕੇ ਤੁਸੀਂ ਉਹ ਕਤਲੋ ਗਾਰਤ ਦਾ ਦ੍ਰਿਸ਼ ਨਹੀਂ ਵੇਖਿਆ। ਅੱਛਾ ਗੁਪਤਾ ਜੀ, ਤੁਸੀਂ ਇੱਥੇ ਆ ਗਏ ਪਠਾਨਕੋਟ ਦੇ ਵਿੱਚ, ਤੇ ਬਾਅਦ ਵਿੱਚ ਤੁਸੀਂ ਤੁਹਾਡੀ ਜਿਹੜੀ ਉਹ ਦੂਸਰੀ ਤੋਂ ਬਾਅਦ ਦੀ ਪੜ੍ਹਾਈ ਹੈ ਉਹ ਇੱਥੇ ਸ਼ੁਰੂ ਹੋਈ? ਫਿਰ ਉਹ ਫਿਰ ਇੱਥੇ ਆ ਕੇ ਦੂਸਰੀ ਕਲਾਸ, ਮੈਂ ਪਹਿਲੇ ਤਾਂ 15 ਦਿਨ ਉੱਥੇ ਸਨਾਤਨ ਸਕੂਲ ਵਿੱਚ ਪੜ੍ਹਦਾ ਰਿਹਾ ਜਿੱਥੇ ਸਰਾਂ 'ਚ ਠਹਿਰੇ ਜੀ ਜੀ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਉਹਨੂੰ ਕਹਿੰਦੇ MP ਹਾਈ ਸਕੂਲ ਡਾਕਨਾ ਚੌਂਕ, ਉੱਥੇ 2nd ਕਲਾਸ ਦਾਖਲ ਹੋਇਆ। 56 'ਚ ਫਿਰ ਉੱਥੋਂ ਹੀ ਮੈਟ੍ਰਿਕ ਕੀਤੀ। ਜਿਹਨੂੰ ਅੱਜ ਕੱਲ੍ਹ ਜਿਹੜੇ ਸਰਕਾਰੀ ਸਕੂਲ ਨੇ ਉਹਨੂੰ ਉਹੀ ਜਿਹੜੇ ਸਕੂਲ ਸੀਗਾ, ਕਿਉਂਕਿ ਪਹਿਲੇ ਵੈਸੇ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਪਹਿਲੇ ਐਜੂਕੇਸ਼ਨ ਜਿਹੜੀ ਹੁੰਦੀ ਸੀਗੀ ਉਹ ਡਿਸਟ੍ਰਿਕਟ ਬੋਰਡ ਦੀ ਹੁੰਦੀ, ਡਿਸਟ੍ਰਿਕਟ ਬੋਰਡ ਦੀ ਔਰ ਮਿਊਂਸੀਪਲ ਕਮੇਟੀਆਂ ਦੀ ਹੁੰਦੀ ਸੀ। ਅੱਛਾ, ਜਿਹੜੀ ਕਮੇਟੀ ਰਨ ਕਰਦੀ ਉਹਨੂੰ MB ਹਾਈ ਸਕੂਲ ਮਿਊਂਸੀਪਲ ਬੋਰਡ ਹਾਈ ਸਕੂਲ ਬੋਲਦੇ ਸੀ। ਅੱਛਾ ਜੀ, MB ਹਾਈ ਸਕੂਲ ਸੀ, ਡਿਸਟ੍ਰਿਕਟ ਬੋਰਡ ਹਾਈ ਸਕੂਲ ਸੀਗੇ। ਲੇਕਿਨ ਉਸ ਤੋਂ ਬਾਅਦ ਜਿਹੜੀ ਜਿਹੜੀ ਐਜੂਕੇਸ਼ਨ ਸੀ ਉਹ ਨੈਸ਼ਨਲਾਈਜ਼ ਹੋ ਗਈ ਅਤੇ ਫਿਰ ਇਹ ਸਰਕਾਰੀ ਸਕੂਲ ਬਣ ਗਏ। ਅੱਛਾ, ਠੀਕ ਹੈ ਜੀ। MB ਦਾ ਤੇ DB ਦਾ ਵਿੱਚੋਂ ਨਾ ਉੱਡ ਗਿਆ। ਗੁਪਤਾ ਜੀ, ਅਸੀਂ ਤੁਹਾਡੇ ਕੋਲੋਂ ਪਹਿਲਾਂ ਪੁੱਛਿਆ ਸੀਗਾ ਕਿ ਤੁਸੀਂ ਉੱਥੇ ਪੜ੍ਹਦੇ ਰਹੇ ਹੋ, ਕਿਹੜੀ ਜਮਾਤ 'ਚ ਸੀ? ਤੁਸੀਂ ਦੱਸਿਆ
ਕਿ ਉੱਥੇ ਦੂਸਰੀ ਜਮਾਤ 'ਚ ਤੁਸੀਂ ਪੜ੍ਹਦੇ ਰਹੇ ਹੋ, ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਕਿਹੜੇ ਸਕੂਲ ਵਿੱਚ ਦਾਖਲ ਹੋਏ ਅਤੇ ਕਿਸ ਤਰ੍ਹਾਂ ਦੇ ਨਾਲ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖੀ? ਮੈਂ MB ਹਾਈ ਸਕੂਲ ਜਿਹੜਾ ਡਾਕਨੀ ਚੌਂਕ 'ਚ ਹੈ ਉੱਥੇ ਮੈਂ ਦਾਖਲ ਹੋਇਆ ਜੀ, ਔਰ ਉਹ 56 'ਚ ਮੈਂ ਉੱਥੇ ਫਿਰ ਮੈਟ੍ਰਿਕ ਕੀਤੀ ਉਸ ਸਕੂਲ ਦੇ ਵਿੱਚ। ਲੇਕਿਨ ਉਹ 'ਚ ਇਹ ਵੀ ਉਹ ਅੱਜ ਕੱਲ੍ਹ ਉਹ ਜਿਹੜਾ ਸਕੂਲ ਹੈ ਉਸਦੀ ਜਿਹੜੀ ਸੰਖਿਆ ਜ਼ਿਆਦਾ ਹੋ ਗਈ ਤਾਂ ਮੁੰਡਿਆਂ ਦਾ ਸਕੂਲ ਲਮੀਨੀ ਬਣ ਗਿਆ। ਅੱਛਾ ਜੀ। ਉਹਦਾ ਨਾਂ ਹੋ ਗਿਆ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ, ਔਰ ਇਹ ਜਿਹੜਾ ਸੀ ਫਿਰ ਲੜਕੀਆਂ ਵਾਸਤੇ ਹੋ ਗਿਆ। ਅੱਜ ਕੱਲ੍ਹ ਇਹ ਲੜਕੀਆਂ ਸਕੂਲ ਹੈ ਬੜਾ। ਅੱਛਾ, ਜਿਹੜਾ ਤੁਹਾਡੇ ਵਾਲਾ ਸਕੂਲ ਸੀ ਅੱਜ ਕੱਲ੍ਹ ਇਹ ਲੜਕੀਆਂ ਦਾ ਸਕੂਲ ਹੈ। ਗੁਪਤਾ ਜੀ, ਤੁਸੀਂ ਉੱਧਰ ਦੂਸਰੀ ਜਮਾਤ ਦੇ ਵਿੱਚ ਪੜ੍ਹਦੇ ਰਹੇ ਹੋ ਤੇ ਇੱਧਰ ਆ ਕੇ ਵੰਡਾਰੇ ਤੋਂ ਬਾਅਦ ਫਿਰ ਤੁਸੀਂ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਰੱਖੀ। ਅਸੀਂ ਜਿਹੜਾ ਹੈ ਤੁਸੀਂ ਦੱਸਿਆ ਕਿ ਤੁਸੀਂ LLB ਕੀਤੀ ਹੈ, ਬਹੁਤ ਉੱਚ ਵਿਦਿਆ ਤੱਕ ਪਹੁੰਚੇ ਹੋ। ਜਿਹੜਾ ਤੁਹਾਡੀ ਪੜ੍ਹਾਈ ਦੀ ਸ਼ੁਰੂਆਤ ਇੱਧਰ ਆ ਕੇ ਜਿਹੜੀ ਹੈ ਉਹ ਕਿਹੜੀ ਜਮਾਤ ਤੋਂ ਸ਼ੁਰੂ ਹੋਈ ਤੇ ਕਿੱਥੇ ਤੁਸੀਂ ਦਾਖਲ ਹੋਏ? ਮੈਂ ਤਾਂ ਸਾਹਿਬ ਥੋੜ੍ਹੀ ਲੰਬੀ ਗੱਲ ਹੈ, ਦੂਸਰੀ ਜਮਾਤ 'ਚ ਮੈਂ ਦਾਖਲ ਹੋ ਗਿਆ ਔਰ ਮੈਟ੍ਰਿਕ 56 'ਚ ਕਰ ਲਈ, ਔਰ ਇੱਥੇ ਲੋਕਲ ਕਾਲਜ ST ਕਾਲਜ ਉੱਥੇ ਮੈਂ 56-58 ਤੱਕ FSC ਕੀਤੀ। FSC ਕਰਨ ਤੋਂ ਬਾਅਦ ਮੇਰੀ ਮਾਲੀ ਹਾਲਾਤ ਸਾਡੇ ਘਰ ਦੀ ਨਹੀਂ ਸੀ ਕਿ ਮੈਂ ਅੱਗੇ ਆਪਣੀ ਸਟੱਡੀ ਕੰਟੀਨਿਊ ਕਰ ਸਕਦਾ। ਫਿਰ ਉਦੋਂ ਫਿਰ ਕਿੱਥੇ ਇੱਕ ਹੁੰਦਾ ਸੀ ਪਾਇਲਟ ਗਾਈਡਰ ਪਾਇਲਟ ਸਰਵੇ ਪ੍ਰੋਜੈਕਟ ਸੈਂਟਰਲ ਗੌਰਮੈਂਟ ਦਾ, ਉਹਦੇ ਵਿੱਚ ਮੈਨੂੰ ਟੈਂਪਰੇਰੀ ਜੋਬ ਮਿਲੀ। ਉੱਥੇ ਕੋਈ 6 ਮਹੀਨੇ ਸਰਵਿਸ ਕਰਨ ਤੋਂ ਬਾਅਦ ਫਿਰ ਮੈਂ ਸੈਂਟ ਇੰਸਪੈਕਟਰ ਕੋਰਸ 'ਤੇ ਚਲਾ ਗਿਆ ਅੰਮ੍ਰਿਤਸਰ। ਉੱਥੋਂ ਕੋਰਸ ਕਰਨ ਤੋਂ ਬਾਅਦ ਹਾਲੀ ਮੇਰੀ ਪੂਰੀ ਟ੍ਰੇਨਿੰਗ ਨਹੀਂ ਹੋਈ ਅਤੇ ਮੈਨੂੰ ਅਪੁਆਇੰਟਮੈਂਟ ਲੈਟਰ ਆ ਗਈ ਐਜ ਮਲੇਰੀਆ ਇੰਸਪੈਕਟਰ ਗੁਰਦਾਸਪੁਰ। ਉੱਥੇ ਫਿਰ ਸਰਵਿਸ ਕਰਨ ਤੋਂ ਬਾਅਦ ਫਿਰ ਇੱਥੇ ਪੋਸਟ ਨਿਕਲ ਆਈ ਮਿਊਂਸਪਲ ਕਮੇਟੀ ਪਠਾਨਕੋਟ ਸੈਂਟ ਇੰਸਪੈਕਟਰ ਦੀ। ਫਿਰ 1961 ਦੇ ਵਿੱਚ ਮੈਂ ਫਿਰ ਮਿਊਂਸਪਲ ਕਮੇਟੀ ਇੱਥੇ ਆ ਗਿਆ। ਲੇਕਿਨ ਮੈਂ ਉੱਥੇ ਤੱਕ ਹੀ 12 ਜਮਾਤਾਂ ਤੱਕ ਹੀ ਰਿਹਾ, ਲੇਕਿਨ ਜਿਹੜੇ ਕੁਛ ਸੱਜਣ ਸੀਗੇ ਉਹ ਮੈਨੂੰ ਪ੍ਰਮੋਟ ਕਰਦੇ ਰਹੇ, ਮੈਨੂੰ ਯਾਰ ਨਹੀਂ। ਫਿਰ ਮੈਂ BA ਕੀਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਉਸ ਤੋਂ ਬਾਅਦ ਫਿਰ ਮੈਂ LLB ਕੀਤੀ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ, ਹਾਂਜੀ। ਔਰ ਉਹਦੇ ਵਿੱਚ ਇੱਕ ਲੋਕਲ ਸੈਲਫ ਗੌਰਮੈਂਟ ਡਿਪਲੋਮਾ ਕੀਤਾ ਰਾਇਲ ਇੰਸਟੀਚਿਊਟ ਆਫ ਬੰਬੇ ਤੋਂ। ਤੋ ਇਸ ਤਰ੍ਹਾਂ ਹੀ ਮੇਰਾ, ਲੇਕਿਨ ਮੇਰਾ ਸ਼ੌਕ ਸੀ ਵੀ ਐਜੂਕੇਸ਼ਨ ਇੰਪਰੂਵ ਕੀਤੀ ਜਾਏ। ਬਹੁਤ ਵਧੀਆ ਸ਼ੌਕ ਸੀ ਤੁਹਾਡਾ ਗੁਪਤਾ ਜੀ, ਔਰ ਮੈਨੂੰ ਲੱਗਦਾ ਕਿ ਤੁਸੀਂ ਆਪਣਾ ਰੁਤਬਾ ਜਿਹੜਾ ਹੈ ਸਮਾਜ ਦੇ ਵਿੱਚ ਇਸੇ ਕਰਕੇ ਚੰਗੀਆਂ ਆਦਤਾਂ ਕਰਕੇ ਜਾਂ ਆਪਣੇ ਸੁਭਾਅ ਕਰਕੇ ਜਾਂ ਲੋਕਾਂ ਦੇ ਵਿੱਚ ਵਿਚਰਨ ਕਰਕੇ ਜਿਹੜਾ ਹੈ ਉਹ ਬਣਾਇਆ ਹੈ। ਸਾਰੇ ਲੋਕ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ, ਤੁਹਾਨੂੰ ਜਿਹੜਾ ਹੈ ਉਸ ਤੁਹਾਡਾ ਸਨਮਾਨ ਕਰਦੇ ਨੇ। ਮੈਨੂੰ ਇਹ ਵੀ ਦੱਸੋ ਕਿ ਸਾਹਿਤਕ ਹਲਕਿਆਂ ਦੇ ਵਿੱਚ ਜਿਹੜਾ ਹੈ ਤੁਹਾਡਾ ਪ੍ਰਵੇਸ਼ ਕਦੋਂ ਹੋਇਆ? ਮੈਂ ਮੇਰੇ ਪੁੱਛਣ ਦਾ ਮੁਰਾਦ ਇਹ ਹੈ ਕਿ ਤੁਸੀਂ ਉਰਦੂ ਅਖਬਾਰ ਦੇ ਜਿਹੜੇ ਇੱਥੋਂ ਦੇ ਪੱਤਰਕਾਰ ਹੋ, ਹਿੰਦ ਸਮਾਚਾਰ ਜਿਹੜਾ ਹੈ ਜਲੰਧਰ ਤੋਂ ਛਪਦਾ ਹੈ ਉਸਦੇ ਤੁਸੀਂ ਇੱਥੋਂ ਦੇ ਪੱਤਰਕਾਰ ਵੀ ਹੋ, ਤੇ ਉਰਦੂ ਸ਼ਾਇਰੀ ਦੇ ਨਾਲ ਵਿਸ਼ੇਸ਼ ਲਗਾਵ ਹੈ ਤੁਹਾਡਾ, ਤੇ ਇਹ ਜਿਹੜਾ ਉਰਦੂ ਹੈ ਇਹ ਉਰਦੂ ਜ਼ਬਾਨ ਤੇ ਜਿਹੜੀ ਹੈ ਵੰਡ ਤੋਂ ਬਾਅਦ ਲਗਭਗ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ, ਫਿਰ ਵੀ ਤੁਸੀਂ ਜਿਹੜਾ ਹੈ ਉਹ ਕਿਸ ਤਰ੍ਹਾਂ ਪੜ੍ਹਿਆ ਜਾਂ ਉਸ ਸਮੇਂ ਉਰਦੂ ਦੀ ਪੜ੍ਹਾਈ ਜਿਹੜੀ ਸੀ ਹੁੰਦੀ ਸੀਗੀ? ਔਰ ਬੜਾ ਤੁਸੀਂ ਟੱਚਿੰਗ ਸਵਾਲ ਕੀਤਾ ਕਿ 4th ਜਮਾਤ ਤੱਕ ਤਾਂ ਉਰਦੂ ਚੱਲਦੀ ਰਹੀ 1949 ਤੱਕ, ਫਿਰ ਪੰਜਾਬ 'ਚ ਉਰਦੂ ਬੈਨ ਹੋ ਗਈ। ਉਰਦੂ ਬੈਨ ਹੋ ਗਈ, ਲੇਕਿਨ ਮੇਰਾ ਇੰਟਰਸਟ ਜਿਹੜਾ ਸੀ ਉਰਦੂ ਨਾਲ ਹੀ ਰਿਹਾ। ਮੈਂ ਅਖਬਾਰ ਪੜ੍ਹਨੀ ਤਾਂ ਉਰਦੂ 'ਚ ਪੜ੍ਹਨੀ, ਜੇ ਕਿ ਚਿੱਠੀ ਲਿਖਣੀ ਬਾਹਰ ਤਾਂ ਉਰਦੂ 'ਚ ਲਿਖਣੀ, ਉਹ ਮੇਰਾ ਇੰਟਰਸਟ ਉਰਦੂ ਨਾਲ ਬਣਿਆ ਰਿਹਾ। ਉਸ ਤੋਂ ਬਾਅਦ ਤਾਂ ਉਰਦੂ ਪੜ੍ਹੀ ਨਹੀਂ ਮੈਂ, ਅਗਰ ਪ੍ਰੈਕਟੀਕਲ ਦੇ ਮੈਂ 3.5 ਜਮਾਤ ਤਾਂ ਉਰਦੂ ਪੜ੍ਹੀ ਹੈ, ਔਰ ਉਹ ਫਿਰ ਹਿੰਦੂ ਸ਼ੁਰੂ ਹੋ ਗਈ। ਫਿਰ ਮੇਰਾ ਅਖਬਾਰਾਂ ਜੋ ਹੈ, ਫਿਰ ਇੱਥੇ ਪਠਾਨਕੋਟ 'ਚ ਇੱਕ ਦੌਰ ਸੀ ਮੁਸ਼ਾਇਰੇ ਬੜੇ ਹੁੰਦੇ ਹੁੰਦੇ ਸੀ, ਅਤੇ ਮੈਂ ਜਾ ਕੇ ਭਾਵੇਂ ਪੜ੍ਹਾਈ ਛੱਡ ਕੇ ਉਹਨਾਂ ਮੁਸ਼ਾਇਰੇ ਜਾ ਕੇ ਬੈਠੇ ਰਹਿਣਾ, ਔਰ ਮੁਸ਼ਾਇਰਿਆਂ ਦੇ ਵਿੱਚ ਨੋਟਿੰਗ ਲੈਣੀ, ਲੋਕਾਂ ਕਹਿਣਾ ਵੀ ਤੁਸੀਂ ਸੁਣੋ। ਮੈਂ ਸੁਣਦਾ ਘੱਟ ਸੀ, ਨੋਟਿੰਗ ਜ਼ਿਆਦਾ ਲੈਂਦਾ ਸੀਗਾ ਜੀ ਜੀ। ਅਤੇ ਉਸ ਤੋਂ ਚੱਲਦੇ ਚੱਲਦਿਆਂ ਫਿਰ ਇਸ ਤਰ੍ਹਾਂ ਹੀ ਫਿਰ ਕੋਈ ਸੱਜਣ ਮਿੱਤਰ ਮਿਲੇ, ਉਹਨਾਂ ਨੇ ਇਸ ਪਾਸੇ ਲਾ ਦਿੱਤਾ, ਉਹ ਇੱਧਰ 'ਚ ਫਿਰ ਸਾਹਿਤਿਆ ਲਾਈਨ ਦੇ ਵਿੱਚ ਤੁਰੇ ਰਹੇ। ਅਗਰ ਇਹ ਮੈਂ ਆਪਣੇ ਆਪ ਨੂੰ ਸਾਹਿਤਿਕ ਨਹੀਂ ਸਮਝਦਾ, ਲੇਕਿਨ ਮਿਹਰਬਾਨੀ ਲੋਕ ਕਹਿੰਦੇ। ਲੇਕਿਨ ਉਹਨਾਂ 'ਚ ਇੱਕ ਸੀਗਾ ਜਿਹੜਾ ਤੁਸੀਂ ਕਿਹਾ ਸੀਗਾ ਮਾਨ ਸਨਮਾਨ ਦੀ ਗੱਲ ਹੈ, ਉਹ 'ਚ ਮੈਂ ਇੱਕ ਸ਼ੇਅਰ ਕੋਟ ਕਰਨਾ ਚਾਹਾਂਗਾ ਜੀ ਕਿ ਮੈਂ ਭਲਾ ਆਦਮੀ ਤੋਂ ਨਹੀਂ ਹੂੰ ਮਗਰ ਜੀ ਜੀ ਮੈਂ ਭਲਾ ਆਦਮੀ ਤੋਂ ਨਹੀਂ ਹੂੰ ਮਗਰ ਲੋਕ ਕਹਤੇ ਹੈ ਕਿ ਇਤਨਾ ਬੁਰਾ ਵੀ ਨਹੀਂ। ਵਾਹ, ਬਹੁਤ ਅੱਛਾ ਗੁਪਤਾ ਜੀ, ਬਹੁਤ ਅੱਛਾ। ਔਰ ਮੁਝੇ ਨਹੀਂ ਮਾਲੂਮ, ਮੁਝੇ ਨਹੀਂ ਮਾਲੂਮ ਕਿ ਮੈਂ ਭਲਾ ਹੂੰ ਜਾਂ ਬੁਰਾ ਹੂੰ, ਮੁਝੇ ਨਹੀਂ ਮਾਲੂਮ ਕਿ ਮੈਂ ਭਲਾ ਹੂੰ ਜਾਂ ਬੁਰਾ ਹੂੰ, ਹਾਂ ਲੋਕ ਕਹਤੇ ਹੈ ਕਿ
ਗਿੱਤਕਾ ਕਰਾ। ਵਾਹ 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 ਗੁਪਤਾ ਜੀ, ਬਹੁਤ ਅੱਛਾ। ਅੱਛਾ ਮੈਨੂੰ ਇਹ ਦੱਸੋ, ਤੁਸੀਂ ਦੱਸਿਆ ਕਿ 1949 ਦੇ ਵਿੱਚ ਉਰਦੂ ਜਿਹੜਾ ਪੰਜਾਬ ਦੇ ਵਿੱਚ ਬੰਦ ਕਰ ਦਿੱਤਾ, ਉਹਨੂੰ ਬੈਨ ਕਰ ਦਿੱਤਾ ਗਿਆ। ਮੈਨੂੰ ਲੱਗਦਾ ਕਿ ਕਿਸੇ ਭਾਸ਼ਾ ਨੂੰ ਜਿਹੜਾ ਹੈ ਬੰਦ ਨਹੀਂ ਕਰਨਾ ਚਾਹੀਦਾ, ਭਾਸ਼ਾ ਤੇ ਸੰਚਾਰ ਦਾ ਮਾਧਿਅਮ ਹੈ ਤੇ ਉਰਦੂ ਇੱਕ ਮਿੱਠੀ ਜ਼ੁਬਾਨ ਹੈ। ਇਸ ਕਰਕੇ ਉਰਦੂ ਦੀ ਪੈਦਾਇਸ਼ ਹੀ ਪੰਜਾਬ ਦੇ ਵਿੱਚ ਹੋਈ ਹੈ, ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਕਿਸੇ ਭਾਸ਼ਾ ਦਾ ਗਲਾ ਨਹੀਂ ਘੁੱਟਣਾ ਚਾਹੀਦਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਜੋ ਤੁਸੀਂ ਕਿਹਾ ਬਿਲਕੁਲ ਸਹੀ ਹੈ, ਲੇਕਿਨ ਕੁਛ ਲੋਕ ਸੰਕੀ ਦਿਮਾਗ ਜਿਹੜੇ ਹੁੰਦੇ ਨੇ ਨਾ, ਉਹਨਾਂ ਦਾ ਨੁਕਸਾਨ ਫਿਰ ਭਾਸ਼ਾ ਨੂੰ ਵੀ ਹੋ ਜਾਂਦਾ, ਲੋਕਾਂ ਨੂੰ ਵੀ ਹੁੰਦਾ, ਪਰ ਸਮਾਜ ਨੂੰ ਵੀ ਹੁੰਦਾ। ਇਹ ਸਾਰਾ ਉਹਨਾਂ ਦਾ ਹੀ। ਇਹਦਾ ਮਤਲਬ ਇਸ ਦੇ ਪਿੱਛੇ ਵੀ ਰਾਜਨੀਤਿਕ ਕਾਰਨ ਤੁਸੀਂ ਮੰਨਦੇ ਹੋ? ਬਿਲਕੁਲ ਬਿਲਕੁਲ, ਕਿ ਭਾਸ਼ਾਵਾਂ ਦੇ ਗਲੇ ਜਿਹੜੇ ਨੇ ਉਹ ਵੀ ਰਾਜਨੀਤਿਕ ਲੋਕਾਂ ਦੇ ਕਰਕੇ ਹੀ ਜਿਹੜੇ ਨੇ ਉਹ ਘੁੱਟੇ ਜਾਂਦੇ ਨੇ। ਸੋ ਗੁਪਤਾ ਜੀ ਮੈਨੂੰ ਇੱਕ ਗੱਲ ਦੱਸੋ ਕਿ 1947 ਦੀ ਵੰਡ ਜਿਹੜੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਅੱਜ ਤੁਹਾਡੇ ਨਾਲ, ਉਹਦੇ ਬਾਰੇ ਦੇ ਵਿੱਚ ਤੁਹਾਡੀਆਂ ਅਖਬਾਰਾਂ ਦੇ ਵਿੱਚ ਲਿਖਤਾਂ ਵੀ ਛਪਦੀਆਂ ਰਹੀਆਂ ਨੇ, ਤੁਸੀਂ ਦੱਸਿਆ ਕਿ ਉਹਨਾਂ ਦੇ ਵਿੱਚ ਛਪੀਆਂ ਨੇ, ਕਿਹੜੀਆਂ ਕਿਹੜੀਆਂ ਅਖਬਾਰਾਂ ਨੇ ਜਾਂ ਕੀ ਛਪਿਆ ਹੈ, ਸਾਨੂੰ ਦੱਸੋ ਤੁਸੀਂ ਜਰਾ। ਇੱਕ ਜਿਹੜਾ ਨਾ ਸਾਰੀ ਤ੍ਰਾਸਦੀ ਜੋ ਹੈ 1947 ਜੋ ਮੈਂ ਆਪ ਹੰਢਾਈ ਹੈ, ਉਹ ਜਿਹੜੀ ਹੈ ਉਹ ਤਾਂ ਹਿੰਦ ਸਮਾਚਾਰ 'ਚ, ਅਜੀਤ ਸਮਾਚਾਰ, ਨਵਾਂ ਜ਼ਮਾਨਾ ਔਰ ਹੋਰ ਵੀ ਅਖਬਾਰਾਂ ਦੇ ਵਿੱਚ, ਆਪਣਾ ਰਹਿਨਮਾ ਤਰੀਮ ਦਿੱਲੀ ਉਰਦੂ ਦੀ ਹੈ, ਉਹਨਾਂ ਸਾਰਿਆਂ 'ਚ ਛਪੀਆਂ, ਉਹਨਾਂ ਦੇ ਵਿੱਚ ਛਪਿਆ ਹੋਇਆ। ਇਹਦਾ ਮਤਲਬ ਜਿਹੜੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਇਹ ਸਾਰਾ ਸਫ਼ਰ ਜਿਹੜਾ ਹੈ ਉਹ ਤੁਸੀਂ ਮਤਲਬ ਇਹਨਾਂ ਦੇ ਵਿੱਚ ਅਖਬਾਰਾਂ ਦੇ ਵਿੱਚ, ਵੱਖ ਵੱਖ ਅਖਬਾਰਾਂ ਦੇ ਵਿੱਚ ਛਪਿਆ ਹੋਇਆ ਹੈ, ਤੇ ਤੁਹਾਡੀਆਂ ਜਿਹੜੀਆਂ ਕਿਤਾਬਾਂ ਵੀ ਉਰਦੂ ਸ਼ਾਇਰੀ ਦੀਆਂ ਦੋ ਜਿਹੜੀਆਂ ਨੇ ਉਹ ਛਪੀਆਂ ਹੋਈਆਂ ਨੇ, ਤੇ ਉਹਦੇ ਬਾਰੇ ਵਿੱਚ ਮੈਂ ਇੱਕ ਗੱਲ ਜਿਹੜੀ ਹੈ ਉਸੇ ਸੰਦਰਭ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦਾ ਵੰਡਾਰਾ ਹੋਇਆ ਤਾਂ ਬਹੁਤ ਸਾਰੇ ਸਾਹਿਤਕਾਰਾਂ ਨੇ ਬਹੁਤ ਕੁਛ ਲਿਖਿਆ 1947 ਦੇ ਵੰਡਾਰੇ ਦੇ ਉੱਤੇ, ਕਿਉਂਕਿ ਹੈ ਹੀ ਬੜਾ ਦੁਖਾਂਤਕ ਸੀਗਾ, ਇੱਕ ਤ੍ਰਾਸਦੀ ਸੀ, ਯੁੱਗਾਂ ਦੀ ਸਾਰੀ ਸਭਿਅਤਾ ਜਿਹੜੀ ਸੀ ਉਹਦਾ ਘਾਣ ਹੋ ਰਿਹਾ ਸੀਗਾ, ਭਰਾਵਾਂ ਦੇ ਵਿੱਚ ਵੰਡੀਆਂ ਪੈ ਰਹੀਆਂ ਸੀਗੀਆਂ, ਤੇ ਜਿਸ ਤਰ੍ਹਾਂ ਨਾਲ ਅੰਮ੍ਰਿਤਾ ਪ੍ਰੀਤਮ ਨੇ ਅੱਜ ਅੱਖਾਂ ਵਾਲੇ ਸ਼ਾਹ ਨੂੰ, ਜਾਂ ਬਾਬਾ ਆਪਣੇ ਪ੍ਰੋਫੈਸਰ ਮੋਹਨ ਸਿੰਘ ਜੀ ਨੇ ਆ ਬਾਬਾ ਤੇਰਾ ਵਤਨ ਹੈ ਵੀਰਾਨ ਹੋ ਗਿਆ, ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ, ਕਲ ਯੁੱਗ ਹੈ ਰੱਥ ਅਗਣ ਦਾ ਤੂੰ ਆਪ ਆਖਿਆ, ਮੁੜ ਕੂੜ ਉਸ ਰੱਥ ਦਾ ਰਥਵਾਨ ਹੋ ਗਿਆ, ਇਸ ਪਾਕ ਇੱਕ ਪਾਸੇ ਪਾਕੀ ਪਾਕ ਪਾਕਿਸਤਾਨ ਹੋ ਗਿਆ, ਇੱਕ ਪਾਸੇ ਹਿੰਦੋ ਹਿੰਦੀ ਹਿੰਦੁਸਤਾਨ ਹੋ ਗਿਆ। ਸੋ ਇਸ ਤਰ੍ਹਾਂ ਦੀਆਂ ਦਰਦਨਾਕ ਕਵਿਤਾਵਾਂ, ਇਸ ਤਰ੍ਹਾਂ ਦੀਆਂ ਰਚਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਤੇ ਤੁਹਾਡੀ ਵੀ ਕੋਈ ਰਚਨਾ ਇਸ ਤਰ੍ਹਾਂ ਦੀ ਹੈ ਤੇ ਸਾਨੂੰ ਸੁਣਾਓ ਜ਼ਰੂਰ। ਮੈਂ ਰਚਨਾ ਤਾਂ ਨਹੀਂ ਮੈਂ ਸੁਣਾ ਸਕਦਾ, ਲੇਕਿਨ ਮੈਂ ਇਸ ਪੱਖ ਦੇ ਵਿੱਚ ਇਹੋ ਸੀਗਾ ਕਿ ਆਪਣੀ ਜੋ ਮੇਰੀਆਂ ਯਾਦਾਸ਼ਤੀਆਂ ਜਿਹੜੀਆਂ ਸਮਰਨ ਸੰਸਮਰਨ ਨੇ ਉਹ ਹੀ ਮੈਂ ਦਿੱਤੇ। ਗੁਪਤਾ ਜੀ ਤੁਸੀਂ ਦੱਸਿਆ ਕਿ ਤੁਸੀਂ ਜਿਹੜਾ ਹੈ ਉਹ ਕਵਿਤਾ ਨਹੀਂ ਲਿਖੀ, ਸੰਸਮਰਨ ਲਿਖੇ ਨੇ, ਮਤਲਬ 1947 ਦੇ ਵੰਡ ਦੇ ਉੱਤੇ ਅਖਬਾਰਾਂ ਦੇ ਵਿੱਚ ਛਪੇ ਨੇ ਜਾਂ ਵੱਖ ਵੱਖ ਮੈਗਜ਼ੀਨਾਂ 'ਚ ਜਾਂ ਹੋਰ ਕਿਤੇ ਛਪੇ ਨੇ, ਤੇ ਤੁਸੀਂ ਮਤਲਬ ਮਹਿਸੂਸ ਤਾਂ ਕੀਤਾ ਹੀ ਹੈ ਕਿ ਬੜਾ ਦੁਖਾਂਤ ਸੀਗਾ ਇਸ ਗੱਲ ਨੂੰ, ਤੁਸੀਂ ਬਾਰ ਬਾਰ ਕਹਿ ਰਹੇ ਹੋ ਕਿ ਮੇਰਾ ਜਿਹੜਾ ਹੈ ਉਹ ਦਿਲ ਕਰਦਾ ਆ ਉੱਧਰ ਜਾਣ ਨੂੰ, ਦੇਖਣ ਨੂੰ, ਜਾਂ ਮੈਂ ਆਪਣੇ ਪਿੰਡ ਦੇ ਵਿੱਚ ਪਹੁੰਚਾਂ ਤਾਂ ਅੱਜ ਵੀ ਮੈਂ ਆਪਣਾ ਸਕੂਲ ਲੱਭ ਸਕਦਾ ਹਾਂ, ਅੱਜ ਵੀ ਆਪਣਾ ਪਿੰਡ ਜਿਹੜਾ ਉਹਦਾ ਆਪਣਾ ਘਰ ਵੇਖ ਸਕਦਾ ਹਾਂ, ਲੱਭ ਸਕਦਾ ਹਾਂ। ਤਾਂ ਮੈਨੂੰ ਲੱਗਦਾ ਕਿ ਤੁਹਾਡੇ ਨਾਲੋਂ ਤੁਸੀਂ ਤਾਂ ਬੱਚੇ ਸੀਗੇ, ਤੁਹਾਡੇ ਨਾਲੋਂ ਜਿਹੜੀ ਪਹਿਲੀ ਪੀੜ੍ਹੀ ਸੀਗੀ, ਤੁਹਾਡੇ ਪਿਤਾ ਜੀ ਜਾਂ ਤੁਹਾਡੇ ਦਾਦਾ ਦਾਦੀ, ਉਹਨਾਂ ਨੇ ਤਾਂ ਇਸ ਵੰਡ ਨੂੰ ਜਿਹੜਾ ਹੈ ਹੋਰ ਵੀ ਜ਼ਿਆਦਾ ਤ੍ਰਾਸਦਿਕ ਤਰੀਕੇ ਦੇ ਨਾਲ ਮਹਿਸੂਸ ਕੀਤਾ ਹੋਵੇਗਾ, ਉਹਦੇ ਬਾਰੇ ਜੇ ਕੋਈ ਗੱਲ ਕਹਿਣੀ ਚਾਹੋ ਤਾਂ ਅਸੀਂ ਜ਼ਰੂਰ ਸੁਣਨੀ ਚਾਹਾਂਗੇ। ਮੈਂ ਤਾਂ ਸਰ ਤੁਹਾਡਾ ਜਿਹੜਾ ਸਵਾਲ ਹੈ ਨਾ ਬਹੁਤ ਹੀ ਜਜ਼ਬਾਤੀ ਹੈ, ਔਰ ਮੈਂ ਜਿਸ ਵੇਲੇ ਪੁਰਾਣਾ ਇਹੋ ਜਿਹੇ ਸੀਨ ਯਾਦ ਕਰਨਾ ਮੈਂ ਆਪ ਜਜ਼ਬਾਤੀ ਹੋ ਜਾਂਦਾ, ਪੂਰਾ ਨਹੀਂ ਐਕਸਪਲੇਨ ਹੋ ਸਕਦਾ, ਲੇਕਿਨ ਹੋਇਆ ਸੀਗਾ ਕਿ ਮੇਰੇ ਫਾਦਰ ਸਾਹਿਬ ਮੇਰੀ ਦਾਦੀ, ਫਾਦਰ ਸਾਹਿਬ ਦਾ ਵੀ ਇਹ ਪ੍ਰੋਬਲਮ ਰਹੀ ਉਹਨਾਂ ਦੀ, ਅਤੇ ਉਹ ਵੀ ਮਤਲਬ ਕਿ ਪੁਰਾਣਾ ਯਾਦ ਕਰਕੇ ਅਤੇ ਉਹ ਵੀ ਆਪਣਾ ਇਹਨਾਂ ਨੇ ਦਿਮਾਗੀ ਤਵਾਜ਼ਨ ਖੋ ਪੈਂਦੇ ਹੁੰਦੇ ਸੀਗੇ, ਦਿਮਾਗੀ ਤਵਾਜ਼ਨ ਹੀ ਜਿਹੜਾ ਹੈ ਉਹ ਉਹਨਾਂ ਦਾ ਵਿਗੜ ਜਾਂਦਾ ਸੀ, ਔਰ ਉਹ ਵਿਗੜ ਜਾਂਦਾ ਸੀਗਾ ਅਤੇ ਫਿਰ ਉਹ ਐਸਾ ਹੁੰਦਾ ਸੀਗਾ ਵੀ ਖਾਮੋਸ਼ ਹੀ ਹੋ ਜਾਂਦੇ ਸੀਗੇ, ਬਿਲਕੁਲ ਖਾਮੋਸ਼ ਹੋ ਜਾਂਦੇ ਸੀਗੇ, ਮਤਲਬ ਯਾਦ ਕਰਦੇ ਸੀ ਆਪਣੇ ਯਾਰਾਂ ਬੇਲੀਆਂ ਨੂੰ ਜਾਂ ਆਪਣੇ ਪਿੰਡ ਨੂੰ, ਉਹਨਾਂ ਗਲੀਆਂ ਨੂੰ, ਉਹਨਾਂ ਘਰਾਂ ਨੂੰ, ਮਤਲਬ ਯਾਦ ਕਰਦੇ ਸੀਗੇ ਬਿਲਕੁਲ ਵੀ ਦੇਖਣਾ, ਐਸੇ ਕੋਈ ਯਾਦ ਕਰਦੇ ਸੀ ਅਤੇ ਐਸਾ ਰਹੇ, ਅਸੀਂ ਉਹਨਾਂ ਨੂੰ ਪੁੱਛ ਨਹੀਂ ਸੀ ਸਕਦੇ ਕਿ ਸਾਡੇ ਉਹਨਾਂ ਦੇ ਫਾਦਰ ਸਾਹਿਬ ਦੀ ਰੁਤਬਾ ਜਿਹੜਾ ਕੀ ਇੱਜ਼ਤ ਬਹੁਤ ਜ਼ਿਆਦਾ ਹੁੰਦੀ ਸੀਗੀ, ਬਲਕਿ ਸਾਡੇ ਫਾਦਰ ਸਾਹਿਬ ਤਾਂ ਜਿਹੜੇ ਗਾਉਂਦੇ ਨੇ ਉੱਥੋਂ ਖੰਗ ਖੁੰਗਾਰਾ ਮਾਰਦੇ ਸਭ ਅਲਰਟ ਹੋ ਜਾਂਦੇ ਸੀ। ਸੋ ਉਹ ਮੇਰੀ ਦਾਦੀ ਸੀ ਜਿਹੜੀ, ਉਹ ਦਾਦੀ ਤਾਂ ਬਹੁਤ ਜ਼ਿਆਦਾ ਦਿਮਾਗ 'ਤੇ ਲਿਆ ਨਾ ਜੀ, ਅਤੇ ਉਹ ਤਾਂ ਜਦ ਕਿਤੇ ਜ਼ਿਕਰ ਹੋ ਜਾਣਾ ਇੱਥੇ ਕਿਤੇ ਉਹਨਾਂ ਨੂੰ ਮਤਲਬ ਕਿ ਦੌਰਾ ਪੈ ਜਾਂਦਾ ਸੀਗਾ, ਜਿਹਨੂੰ ਪੰਜਾਬੀ ਦੰਦਗੜ ਕਹਿੰਦੇ ਹਾਂ। ਅੱਛਾ, ਦੰਦਲ ਪੈ ਗਈ, ਦੰਦਲ ਕਹਿੰਦੇ, ਦੰਦਲ ਪੈ ਜਾਂਦੀ ਸੀਗੀ।
ਤੇ ਉਹ ਫਿਰ ਉਹਨਾਂ ਦੀ ਵਿਚਾਰੇ ਦੀ ਜਿਹੜੀ ਡੈਥ ਵੀ ਇਸ ਤਰ੍ਹਾਂ ਹੋਈ ਕਿ ਸਾਡੇ ਵਿਹੜੇ ਦੇ ਵਿੱਚ ਹਾਲੀ ਰੋਟੀ, ਮਤਲਬ ਉੱਥੋਂ ਉਹ ਆਣਾ ਹੀ ਨਹੀਂ ਸੀ ਚਾਹੁੰਦੇ? ਨਾ ਨਾ ਨਾ, ਆਣਾ ਨਹੀਂ, ਕੋਈ ਬਦਲ ਬਦਲ ਲਿਆਂਦਾ ਉਹਨਾਂ ਨੂੰ? ਉਹ ਪੰਜਾਬੀ ਵਿੱਚ ਕਹਿੰਦੇ ਨੇ ਨਾ ਗੁਪਤਾ ਜੀ ਕਿ ਥੋੜੀ ਕੀਤਿਆਂ ਤਾਂ ਚੂਹਾ ਵੀ ਆਪਣੀ ਖੁੱਡ ਨਹੀਂ ਛੱਡਦਾ। ਮਤਲਬ ਉਹ ਤਾਂ ਜਨਮ ਭੂਮੀ ਸੀ, ਜਾਂ ਔਰਤ ਦੇ ਲਈ ਜਿਸ ਘਰ ਦੇ ਵਿੱਚ ਵਿਆਹ ਕੇ ਆਉਣਾ ਉੱਥੋਂ ਫਿਰ ਉਹਨੂੰ ਛੱਡਣਾ ਪਵੇ, ਹੈ ਤਾਂ ਮੈਰਿਜ ਸਾਰਾ ਵੀ ਤਾਂ ਉੱਥੇ ਰਹਿ ਗਿਆ। ਲੋਕਾਂ ਦੇ ਵਿਚ ਅਜੇ ਇਹੀ ਖਦਸ਼ਾ ਸੀਗਾ ਕਿ ਅਸੀਂ ਵਾਪਸ ਜਿਹੜਾ ਹੈ ਉਹ ਆਪਣੇ ਪਿੰਡ ਜਿਹੜਾ ਹੈ ਆਪਣੇ ਘਰ ਜਿਹੜਾ ਆ ਜਾਣਾ, ਕੁਝ ਦਿਨਾਂ ਦੇ ਲਈ ਅਸੀਂ ਇੱਥੋਂ ਉਜੜ ਕੇ ਜਾ ਰਹੇ ਹਾਂ। ਇਸ ਕਰਕੇ ਤੁਸੀਂ ਜਿਹੜਾ ਹੈ ਸਾਡੇ ਵਰਗੇ ਕਈ ਖਾਨਦਾਨ ਅਸੀਂ ਸੀਗੇ ਜਿਹੜੇ, ਤੇ ਉਹ ਹੈ ਵੀ ਬਹੁਤ ਹਾਲੀ ਵੀ ਉਹ ਸੈਨਿਕ ਨਹੀਂ, ਲੇਕਿਨ ਇਹ ਜਿਹੜੇ ਹਾਲਾਤ ਦੇਖਦੇ ਨਾ ਨਜ਼ਰ ਆਉਂਦੇ ਨੇ ਤੇ ਫਿਰ ਆਪਣੇ ਹਾਲੇ ਵੀ ਮਨ ਭਰ ਆਉਂਦਾ ਵੀ ਕਿਹਾ ਸੀ ਜੀ, ਮਨ ਭਰ ਆਉਂਦਾ ਸੀਗਾ ਦਾਦੀ ਜੀ। ਮਤਲਬ ਮਰਨ ਤੱਕ ਵੀ ਮਤਲਬ ਉਸ ਘਰ ਨੂੰ ਉਸ ਜਗ੍ਹਾ ਨੂੰ ਜਿਹੜਾ ਉਹ ਯਾਦ ਕਰਦੇ ਰਹੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸਿਆ। ਖੈਰ ਮੈਂ 57 ਦੀ ਗੱਲ ਹੈ, ਕਾਲਜ ਪੜ੍ਹਦਾ ਸੀਗਾ, ਵਿਹੜੇ 'ਚ ਬੈਠੇ ਰੋਟੀ ਬਣਾ ਰਹੀ ਸੀਗੀ ਤੇ ਇੱਕ ਫੁਲਕਾ ਤਵੇ 'ਤੇ ਸੀਗਾ, ਇੱਕ ਪੇੜਾ ਇੱਥੇ ਸੀਗਾ ਤੇ ਵੇਲੇ ਦੇ, ਤੇ ਉੱਥੇ ਦੰਦਲ ਪੈ ਗਈ। ਅੱਛਾ, ਦੰਦਲ ਪੈ ਗਈ, ਉਹ ਕੋਈ ਗਰਮੀ ਕੋਈ ਗਲੀ ਲੰਘੇ ਲੈਂਦਾ ਕੋਈ ਗੱਲ ਜ਼ਿਕਰ ਕੀਤਾ ਹੋਣਾ ਕਿਸੇ ਨੇ, ਤੇ ਉਹ ਵਿਚਾਰੀ ਉਸਦੇ ਪ੍ਰਾਣ ਤਿਆਗ ਗਈ ਵਿਚਾਰੀ। ਮਤਲਬ ਜਦੋਂ ਵੀ ਉਹ ਯਾਦ ਕਰਦੇ ਸੀਗੇ ਉਹ ਮਤਲਬ ਉਹਨਾਂ ਨੂੰ ਦੰਦਲ ਜਿਹੜੀ ਹੈ ਉਹ ਪੈ ਜਾਂਦੀ ਸੀ, ਜਾਂ ਜਿਹੜੇ ਆ ਉਹ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਆ ਜਾਂਦੇ ਸੀਗੇ। ਸੋ ਹੈ ਹੀ ਬੜਾ ਤ੍ਰਾਸਦਿਕ ਸੀਗਾ ਗੁਪਤਾ ਜੀ। ਤੇ ਮੈਨੂੰ ਲੱਗਦਾ ਕਿ ਗੁਪਤਾ ਜੀ ਜਿਹੜੀ ਵੰਡ ਸੀਗੀ ਇਹ ਤੁਹਾਡੀ ਨਜ਼ਰ ਦੇ ਵਿੱਚ ਇਹ ਨਹੀਂ ਸੀ ਹੋਣੀ ਚਾਹੀਦੀ? ਵੈਸੇ ਸਾਰੀ ਦੁਨੀਆ ਹੀ ਕਹਿੰਦੀ ਹੈ ਕਿ ਨਹੀਂ ਸੀ ਹੋਣੀ ਚਾਹੀਦੀ, ਚਲੋ ਭਰਾਵਾਂ ਨੇ ਵੰਡਣਾ ਸੀ ਆਪਸ ਦੇ ਵਿੱਚ, ਦੇਸ਼ ਵੰਡੇ ਜਾਂਦੇ, ਆਪਸ ਵਿੱਚ ਮਿਲਵਰਤਨ ਤਾਂ ਰਹਿਣਾ ਚਾਹੀਦਾ ਸੀਗਾ, ਪਰ ਅਨਨੈਚੁਰਲ ਸੀ ਨਾ ਜੀ। ਹਾਂਜੀ, ਅਨਨੈਚੁਰਲ ਵੰਡ ਹੋਈ, ਔਰ ਉਹਦੇ ਵਿੱਚ ਜਿਹੜੇ ਨਿਹਿਤ ਫਾਇਦੇ ਸੀ ਇਹਨਾਂ ਦੇ ਵਿੱਚ, ਪੋਲੀਟੀਕਲ ਜਿਹੜੇ ਮੋਟਿਵ ਸੀਗੇ ਉਹ ਸਾਰੇ ਉਹਨਾਂ ਨੇ ਸਾਰਾ ਸੱਤਿਆਨਾਸ਼ ਕਰਤਾ। ਗੁਪਤਾ ਜੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸਿਆ ਕਿ ਇਹ ਵੰਡ ਜਿਹੜੀ ਹੈ ਬੜੀ ਭਿਅੰਕਰ ਵੰਡ ਸੀਗੀ, ਅਨਨੈਚੁਰਲ ਸੀਗੀ, ਸੋ ਇਹ ਵੰਡ ਨਹੀਂ ਸੀ ਹੋਣੀ ਚਾਹੀਦੀ, ਲੋਕਾਂ ਦਾ ਉਜਾੜਾ ਨਹੀਂ ਸੀ ਹੋਣਾ ਚਾਹੀਦਾ। ਦੇਸ਼ ਵੰਡਿਆ ਜਾਂਦਾ ਤਾਂ 100 ਵਾਰੀ ਵੰਡਿਆ ਜਾਂਦਾ, ਪਰ ਪਹਿਲੀ ਗੱਲ ਤਾਂ ਵੰਡਿਆ ਹੀ ਨਹੀਂ ਸੀ ਜਾਣਾ ਚਾਹੀਦਾ, ਰੋਕਣਾ ਚਾਹੀਦਾ ਸੀ ਇਹਨਾਂ ਹਾਲਾਤਾਂ ਨੂੰ, ਜਾਂ ਜਿਸ ਤਰ੍ਹਾਂ ਦੇ ਨਾਲ ਵੀ ਹੈ, ਤੇ ਜੇ ਵੰਡਿਆ ਗਿਆ ਤਾਂ ਇੰਨੇ ਜਿਹੜੇ ਭਾਈਆਂ ਦੇ ਵਿੱਚ ਵੈਰ ਨਹੀਂ ਸੀ ਪੈਣੇ ਚਾਹੀਦੇ। ਤੁਸੀਂ ਇਸ ਮਤਲਬ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਉਰਦੂ ਜ਼ਬਾਨ ਦੇ ਨਾਲ ਜੁੜੇ ਹੋਏ ਹੋ, ਸ਼ਾਇਰੀ ਦੇ ਨਾਲ ਜੁੜੇ ਹੋਏ ਹੋ, ਕੀ ਕਦੀ ਏਦਾਂ ਦਾ ਮੌਕਾ ਵੀ ਆਇਆ ਕਿ ਪਠਾਨਕੋਟ ਦੇ ਮੁਸ਼ਾਇਰਿਆਂ ਦੇ ਵਿੱਚ ਪਾਕਿਸਤਾਨ ਦੀ ਵੰਡ ਤੋਂ ਬਾਅਦ ਜਿਹੜਾ ਹੈ ਉਹ ਕੁਝ ਸ਼ਾਇਰ ਇੱਧਰ ਪਾਕਿਸਤਾਨੀ ਆਏ ਹੋਣ, ਉਹਨਾਂ ਨਾਲ ਕਦੀ ਗੱਲਬਾਤ ਕਰਨ ਦਾ ਮੌਕਾ ਮਿਲਿਆ ਹੋਵੇ, ਕੋਈ ਇਸ ਤਰ੍ਹਾਂ ਦਾ ਸਾਡੇ ਨਾਲ ਕੋਈ ਜਿਹੜਾ ਤੁਹਾਡੇ ਨਾਲ ਵਾਕਿਆ ਬੀਤਿਆ ਹੋਵੇ ਤਾਂ ਸਾਡੇ ਨਾਲ ਸਾਂਝਾ ਕਰੋ? ਠੀਕ ਹੈ, ਮੁਸ਼ਾਇਰੇ ਦੇ ਇੱਥੇ ਪਠਾਨਕੋਟ ਦੇ ਮਸ਼ਹੂਰ ਸੀਗੇ, ਮਸ਼ਹੂਰ ਕੋਈ ਐਸਾ ਮਸ਼ਹੂਰ ਤੇ ਮਸ਼ਹੂਰ ਸ਼ਾਇਰ ਐਸਾ ਨਹੀਂ ਜਿਹੜਾ ਇੱਥੇ ਨਾ ਹੋਇਆ। ਕੈਫੀ ਆਜ਼ਮੀ ਸਾਹਿਬ ਆਏ, ਸਰਦਾਰ ਜਾਫਰੀ ਜੀ ਆਏ, ਬਸ਼ੀਰ ਬਦਰ ਜੀ, ਨੂਰ ਅੰਦੋਰੀ, ਵਸੀਮ ਬਰੇਲ ਵਗੈਰਾ ਪਾਕਿਸਤਾਨ 'ਚ ਵੀ ਆਏ, ਨਜ਼ਰ ਐਕਟ ਵੀ ਪਠਾਨਕੋਟ ਉੱਥੇ ਪਾਕਿਸਤਾਨ 'ਚ ਰਹੇ, ਹੈਂਜੀ, ਸ਼ੋਰਿਸ਼ ਕਸ਼ਮੀਰੀ ਸੀਗੇ ਕਾਫੀ ਲੋਕ, ਲੇਕਿਨ ਇਹ ਵੀ ਉਹ ਜਿੱਥੇ ਤੱਕ ਸਵਾਲ ਹੈ ਉਹਨਾਂ ਨਾਲ ਗੱਲਬਾਤ ਕਰਨ ਦਾ ਸਾਡਾ ਮਤਲਬ ਸਟੇਟਸ ਹੀ ਹੈ ਨਹੀਂ ਸੀਗਾ, ਉਹ ਸਾਡੀ ਉਮਰ ਹੀ ਸੀ ਉਸ ਵਕਤ, ਤੁਸੀਂ ਛੋਟੇ ਸੀਗੇ, ਲੇਕਿਨ ਉਹਨਾਂ ਦੇ ਨੋਟ ਜ਼ਰੂਰ ਕਰਨਾ, ਉਹਨਾਂ ਨੇ ਸੁਣਨਾ, ਉਹਨਾਂ ਨੂੰ ਸ਼ੌਂਕ ਨਾ ਸਾਰੇ ਚਿਰ ਰਾਤ ਸੁਣਨਾ, ਔਰ ਪੜ੍ਹਾਈ ਦੀ ਅਰਜ਼ ਕਰਕੇ ਵੀ ਸੁਣਨਾ, ਔਰ ਉਹ ਸ਼ੌਂਕ ਦੀ ਖਾਤਰ ਫਿਰ ਗਏ ਕਿ ਅੱਗੇ ਚੱਲਦਾ ਰਿਹਾ, ਮੇਰਾ ਸ਼ੌਂਕ ਉਰਦੂ ਨਾਲ ਲੱਗਾ ਰਿਹਾ, ਉਹਦੀ ਸਦਕਾ ਹੀ ਫਿਰ ਉਰਦੂ ਦੀ ਪੱਤਰਕਾਰਤਾ ਵੀ ਆ ਗਈ, ਉਰਦੂ ਦੀ ਪੱਤਰਕਾਰਤਾ। ਮੈਂ ਜੇ ਉਸਦੀ ਪੱਤਰਕਾਰਤਾ ਕਰ ਰਿਹਾ, ਮੇਰੀ ਕੁਆਲੀਫਿਕੇਸ਼ਨ ਉਰਦੂ ਦੀ 3.5 ਕਲਾਸਾਂ ਨਹੀਂ ਨਾ, ਇਹਦਾ ਮਤਲਬ ਕਿ ਤੁਹਾਨੂੰ ਉਰਦੂ ਦੇ ਨਾਲ ਬੜਾ ਮੋਹ ਹੈ ਕਿ ਤੁਸੀਂ ਅੱਜ ਵੀ ਜਿਹੜਾ ਹੈ ਉਰਦੂ ਜ਼ੁਬਾਨ ਨੂੰ ਪਠਾਨਕੋਟ ਦੇ ਵਿੱਚ ਉਸਦੀ ਪੱਤਰਕਾਰਤਾ ਕਰ ਰਹੇ ਹੋ, ਤੇ ਉਰਦੂ ਜ਼ੁਬਾਨ ਦੇ ਨਾਲ ਜੁੜੇ ਹੋਏ ਹੋ, ਉਰਦੂ ਸ਼ਾਇਰੀ ਦੇ ਨਾਲ ਜੁੜੇ ਹੋਏ ਹੋ, ਮੁਸ਼ਾਇਰਿਆਂ ਦਾ ਆਯੋਜਨ ਕਰ ਰਹੇ ਹੋ, ਸਹਿਤ ਸਭਾ ਦੇ ਵਿੱਚ ਉਰਦੂ ਮੁਸ਼ਾਇਰੇ ਜਿਹੜੇ ਨੇ ਤੁਸੀਂ ਕਰਵਾ ਰਹੇ ਹੋ, ਇਹ ਤੁਹਾਡੇ ਤੁਹਾਡਾ ਇੱਕ ਵਡੱਪਣ ਹੈ ਆਪਣੇ ਗੁਪਤਾ ਜੀ। ਤੇ ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ ਕਿ ਜੇ ਮਤਲਬ ਤੁਹਾਨੂੰ ਹੁਣ ਜਾਣ ਦਾ ਮੌਕਾ ਮਿਲੇ, ਵੀਜ਼ਾ ਵਗੈਰਾ ਤੁਹਾਨੂੰ ਮਿਲ ਜੇ, ਤੇ ਤੁਸੀਂ ਜਾਣਾ ਕਿਸ ਤਰ੍ਹਾਂ ਦਾ ਮਹਿਸੂਸ ਕਰੇਗਾ ਉਸ ਪਿੰਡ ਦੇ ਵਿੱਚ ਜਾਣ ਨੂੰ? ਦੇਖੋ ਜੀ, ਤੁਸੀਂ ਤਾਂ ਬਹੁਤ ਸਿਆਣੇ ਹੋ,
अपनी मात भूमि जन्म भूमि जी गोद च जाना कौन नहीं चाहेगा मैं जाना मतलब इच्छा है उत्थे जान दी बहुत स्ट्रेंट है लेकिन हुण अगर हालात ही हो गए हालात सरकारां ने इदां दे पैदा कर दित्ते ने कि जाना जिहड़ा औखा जिहा है पर इह शायद जिहड़ी वंड हो सकदी सी भरावां दे तौर ते भरावां दे तौर हो सकदी सी लेकिन नफरत ही इस हद तक वधा के गई ओह इक दूजे जान दे दुश्मन होए मैनूं लगदा है गुप्ता जी ਇਹ ਨਫ਼ਰਤ ਤਾਂ ਜਿਹੜੀ ਹੈ ਦੂਰੋਂ ਦੂਰੋਂ ਹੈ ਉਹ ਵੀ ਲੋਕ ਜਿਹੜੇ ਨੇ ਸਾਡੇ ਵੀਰ ਜਿਹੜੇ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਨੇ ਉਹ ਵੀ ਤੜਪ ਰਹੇ ਨੇ ਇੱਧਰ ਆਉਣ ਦੇ ਲਈ ਲੋਕਾਂ ਨੂੰ ਮਿਲਣ ਦੇ ਲਈ ਤੁਸੀਂ ਲੋਕ ਵੀ ਜਿਹੜੇ ਆ ਉਹ ਤੜਪ ਰਹੇ ਹੋ ਤੇ ਫਿਰ ਇਹਦੇ ਵਿੱਚ ਜਿਹੜਾ ਹੈ ਲੋਕ ਤਾਂ ਚਾਹੁੰਦੇ ਹੀ ਨਹੀਂ ਵੰਡ ਹੋਵੇ ਉਹ ਤਾਂ ਮਿਲਣਾ ਚਾਹੁੰਦੇ ਨੇ ਤੇ ਫਿਰ ਜਿਹੜਾ ਹੈ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਸਾਰੀ ਪੋਲੀਟਿਕਸ ਉਹ ਨਹੀਂ ਚਾਹੁੰਦੇ ਪੋਲੀਟਿਕਸ ਹੀ ਨਹੀਂ ਚਾਹੁੰਦੇ ਪੋਲੀਟੀਸ਼ੀਅਨ ਸਾਰਾ ਕੁਝ ਰਾਜਨੀਤਿਕ ਹੈ ਤੇ ਤੁਸੀਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਤੁਸੀਂ ਜਿਹੜੇ ਤੁਸੀਂ ਕੁੱਲ ਦੁਨੀਆ ਦੇ ਵਿੱਚ ਤੁਹਾਨੂੰ ਦੇਖਿਆ ਜਾ ਰਿਹਾ ਹੈ ਮਤਲਬ ਇਸ ਚੈਨਲ ਦੇ ਰਾਹੀਂ ਤੁਸੀਂ ਉਹਨਾਂ ਨੂੰ ਸੁਨੇਹਾ ਦਿਓ ਨਾ ਕਿ ਇਹ ਜਿਹੜੇ ਲੋਕ ਨੇ ਜਿਹੜੇ ਤੜਫ ਰਹੇ ਨੇ ਆਪਣੀ ਜਨਮ ਭੂਮੀ ਦੇ ਲਈ ਉਹਨਾਂ ਨੂੰ ਮਿਲਣ ਦਾ ਮੌਕਾ ਤਾਂ ਦਿੱਤਾ ਜਾਵੇ ਉਹ ਆਪਣੇ ਇਸ ਦੁਨੀਆ ਤੋਂ ਅਲਵਿਦਾ ਹੋਣ ਤੋਂ ਪਹਿਲਾਂ ਜਿਹੜਾ ਹੈ ਉਹ ਆਪਣੀ ਜਨਮ ਭੂਮੀ ਨੂੰ ਨਮਸਕਾਰ ਤਾਂ ਕਰ ਸਕਣ ਉਹਨਾਂ ਨਾਲ ਜਿਹੜਾ ਹੈ ਉਸ ਮਿੱਟੀ ਦੀ ਖੁਸ਼ਬੂ ਨੂੰ ਤਾਂ ਮਹਿਸੂਸ ਕਰ ਸਕਣ ਇਹ ਕੁਛ ਕਹੋ ਨਾ ਗੁਪਤਾ ਜੀ ਦਿੱਤਾ ਸਾਹਿਬ ਉਹ ਗੱਲ ਹੈ ਤੁਹਾਡੀ ਗੱਲ ਬਿਲਕੁਲ ਸਹੀ ਹੈ ਪਰ ਕਵੇ ਕੋਈ ਕਿਨੂੰ ਉਹ ਕਿਸੇ ਨੇ ਉੱਧਰ ਜਨਮ ਹੀ ਨਹੀਂ ਲਿਆ ਉਹਨੂੰ ਪਤਾ ਹੀ ਨਹੀਂ ਵੀ ਮੇਰੀ ਮਾਤ ਕਿ ਇੱਥੇ ਮਾਤ ਭੂਮੀ ਛੱਡਦੇ ਰਹਿੰਦੇ ਨੇ ਆਪਣੀ ਜਿੰਨੀ ਹੈ ਜਿੰਨੀ ਮਾਤ ਭੂਮੀ ਦੀ ਗੋਦ 'ਚ ਹੀ ਰਹਿੰਦੇ ਨੇ ਲੇਕਿਨ ਗੋਦ ਤਾਂ ਛੱਡਣੀ ਨਹੀਂ ਪਈ ਕਿਸੇ ਨੂੰ ਤਾਂ ਕਿ ਉਹਨੂੰ ਮਹਿਸੂਸ ਹੋਏ ਸ਼ਿੱਦਤ ਹੋਏ ਕਿ ਅਸੀਂ ਮਤਲਬ ਕਿੰਨਾ ਨੁਕਸਾਨ ਆਈ ਕੀ ਘਾਟਾ ਪਿਆ ਸਾਨੂੰ ਕਿਸੇ ਨਾਲ ਉਹ ਨਹੀਂ ਮਹਿਸੂਸ ਕਰ ਸਕਦੇ ਹੁਣ ਕਿੰਨੇ 70 ਸਾਲ ਤੋਂ ਜ਼ਿਆਦਾ ਹੋ ਚੱਲੇ ਨੇ ਅਤੇ ਇਹਨਾਂ ਕੰਮਾਂ 'ਚ ਲੱਗੇ ਦੇ ਲੱਗੇ ਨਹੀਂ ਆਪਣੇ ਮਤਲਬ ਕਿ ਹਾਲਾਤ ਵੱਧ ਤੋਂ ਬਦਤਰ ਹੁੰਦੇ ਤੁਸੀਂ ਦੇਖੇ ਹੋਣਗੇ ਸੁਧਰਦੇ ਨਹੀਂ ਦੇਖੇ ਸੁਧਰਦੇ ਨਹੀਂ ਦੇਖੇ ਸੁਧਰਨੇ ਚਾਹੀਦੇ ਨੇ ਮੈਨੂੰ ਲੱਗਦਾ ਕਿ ਜਿਹੜਾ ਇਨਸਾਨੀਅਤ ਦੇ ਰਿਸ਼ਤੇ ਨੇ ਉਹ ਇਹਨਾਂ ਧਰਮਾਂ ਮਜ਼ਹਬਾਂ ਫਿਰਕਿਆਂ ਜਾਤਾਂ ਤੋਂ ਕਿਤੇ ਉੱਪਰ ਹੁੰਦੇ ਨੇ ਇਹ ਜਿਹੜੇ ਨੇ ਇਹ ਸੁਧਰਨੇ ਚਾਹੀਦੇ ਨੇ ਹਾਲਾਤ ਪਰ ਪਹਿਲੇ ਆਪਣਾ ਸੈਲਫ ਇੰਟਰਸਟ ਤੇ ਛੱਡਣਾ ਹੈ ਪੋਲੀਟੀਸ਼ੀਅਨ ਜਿਹੜੇ ਆਪਣਾ ਸੈਲਫ ਇੰਟਰਸਟ ਜਿਹੜਾ ਹੈ ਉਹ ਛੱਡਣਾ ਪਏਗਾ ਜੇ ਅਸੀਂ ਹਾਲਾਤ ਜਿਹੜੇ ਨੇ ਸੁਧਾਰਨੇ ਨੇ ਗੁਪਤਾ ਜੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਹਾਲਾਤ ਜਿਹੜੇ ਨੇ ਸਾਡੇ ਰਾਜਨੀਤਿਕ ਲੋਕਾਂ ਦੇ ਪੈਦਾ ਕੀਤੇ ਹੋਏ ਨੇ ਉਹ ਨਹੀਂ ਚਾਹੁੰਦੇ ਕਿ ਇਹ ਹਾਲਾਤ ਸੁਧਰਨ ਤੇ ਲੋਕ ਜਿਹੜੇ ਨੇ ਆਪਸ ਵਿੱਚ ਮਿਲਣ ਫਿਰ ਵੀ ਜਿਹੜੀਆਂ ਨੇ ਮੈਨੂੰ ਲੱਗਦਾ ਕਿ ਗਲਵੱਕੜੀਆਂ ਜਿਹੜੀਆਂ ਨੇ ਉਹ ਪੈਣ ਤੋਂ ਨਹੀਂ ਰਹਿ ਰਹੀਆਂ ਮੁਸ਼ਾਇਰੇ ਹੋ ਰਹੇ ਨੇ ਸਾਡੇ ਰੰਗ ਮੰਚ ਨਾਲ ਜੁੜੀਆਂ ਗਤੀਵਿਧੀਆਂ ਜਿਹੜੀਆਂ ਚੱਲ ਰਹੀਆਂ ਨੇ ਸੰਗੀਤਕ ਮਹਿਫਲਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਉਹ ਲੋਕ ਸਾਂਝੇ ਹੋ ਰਹੇ ਨੇ ਉਹ ਉਪਰਾਲੇ ਤਾਂ ਹੋ ਹੀ ਰਹੇ ਨੇ ਤਾਂ ਤੁਸੀਂ ਜਿਹੜਾ ਹੈ ਮੈਨੂੰ ਯਾਦ ਆਇਆ ਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਉੱਤੇ ਕਿਸੇ ਵਕਤ ਜਿਹੜੇ ਹੈ ਸਾਡੇ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਨੇ ਲਿਖਿਆ ਸੀਗਾ ਆਇਓ ਵੇ ਕਲਮਾ ਵਾਲਿਓ ਆਇਓ ਵੇ ਹੁਨਰਾਂ ਵਾਲਿਓ ਹੈ ਅੱਖ ਚੁੱਭੀ ਅਮਨ ਦੀ ਆਇਓ ਵੇ ਫੂਕਾਂ ਮਾਰਿਓ ਸੋ ਅੱਜ ਦੇ ਹਾਲਾਤਾਂ ਦੇ ਉੱਤੇ ਜਿਹੜਾ ਹੈ ਉਹ 17 ਇਨਵਿਨ ਢੁੱਕਦੀਆਂ ਨੇ ਅੱਜ ਵੀ ਜਿਹੜੀਆਂ ਫੂਕਾਂ ਮਾਰਨ ਦੀ ਲੋੜ ਹੈ ਸੋ ਜਿਹੜਾ ਨਫ਼ਰਤਾਂ ਦੇ ਜਿਹੜੀਆਂ ਆਂਧੀਆਂ ਨੇ ਉਹਨਾਂ ਨੂੰ ਠੱਲਣ ਦੀ ਲੋੜ ਹੈ ਪਿਆਰ ਦਾ ਦੀਵਾ ਬਾਲਣ ਦੀ ਲੋੜ ਹੈ ਸੋ ਗੁਪਤਾ ਜੀ ਜਿਹੜਾ ਹੈ ਤੁਸੀਂ ਹੋਰ ਕੁਛ ਕਹਿਣਾ ਚਾਹੋ ਤੇ ਅਸੀਂ ਤੁਹਾਡੇ ਕੋਲ ਸੁਣਨਾ ਚਾਹਾਂਗੇ ਕਿਉਂਕਿ ਜ਼ਿਆਦਾ ਕੁਛ ਜਿਹੜਾ ਹੈ ਉਹ ਲੋਕਾਂ ਦੇ ਨਾਲ ਸਾਂਝਾ ਹੋਵੇ ਉਸ ਸਮੇਂ ਦੇ ਹਾਲਾਤਾਂ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਵੀ ਤੁਸੀਂ ਆਪਣੀ ਗੱਲਬਾਤ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਉਹ ਜ਼ਰੂਰ ਦੱਸੋ ਮਨਜਰ ਭਪਾਲੀ ਨੇ ਇੱਕ ਸ਼ੇਰ ਕਿਹਾ ਜੀ ਬੜਾ ਅੱਛਾ ਹਾਂਜੀ ਕਿ ਸਮਝਣੇ ਹੀ ਨਹੀਂ ਦੇਤੀ ਸਿਆਸਤ ਹਮਕੋ ਸੱਚਾਈ ਜੀ ਸਮਝਣੇ ਹੀ ਨਹੀਂ ਦੇਤੀ ਸਿਆਸਤ ਹਮਕੋ ਸੱਚਾਈ ਕਭੀ ਚਿਹਰਾ ਨਹੀਂ ਮਿਲਤਾ ਕਭੀ ਦਰਪਣ ਨਹੀਂ ਮਿਲਤਾ ਵਾਹ ਔਰ ਨਰੇਸ਼ ਨਿਸਾਰ ਨੇ ਇੱਕ ਬੜਾ ਅੱਛਾ ਸ਼ੇਰ ਲਿਖਿਆ ਕਿ ਪਹਿਲੇ ਸਿਆਸਤ ਮੇਂ ਸ਼ਰਾਫਤ ਥੀ ਜੀ ਜੀ पहले सियासत में शराफत थी अब शराफत में भी सियासत है ओहो बहुत अच्छा गुप्ता जी बहुत अच्छा तुसी थोड़े जे शब्दां दे विच बहुत कुछ कह गए हो मैनूं लगदा कि कुछ दे विच समुंदर बंद करन वर्गा मुहावरा जिहड़ा है तुहाडियां 17 ते एक बिन ढुकदा है तो ਹਿੰਦੁਸਤਾਨ ਪਾਕਿਸਤਾਨ ਸਰਕਾਰਾਂ ਦੀ ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿੰਦੀਆਂ ਜੀ ਜੀ ਬੜੇ ਬੜਾ ਰੌਲਾ ਪੈਂਦਾ ਹੀ ਹੋ ਗਿਆ ਹੋ ਗਿਆ ਹੋ ਗਿਆ ਲੇਕਿਨ ਉਹਦਾ ਅਸੀਂ ਰਿਜ਼ਲਟ ਦੇਖੋ ਉਗਰੋਂ ਇੱਕ ਸ਼ੇਰ ਸੀ ਬਸ਼ੀਰ ਬਦਲ ਦਾ ਜੀ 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 ਉਹਨੇ ਕਿਹਾ ਕਿ ਸਿਆਸਤ ਕੀ ਆਪਣੀ ਅਲੱਗ ਇੱਕ ਜ਼ੁਬਾਨ ਹੈ
सियासत की अपनी अलग एक जुबान है। सियासत की अपनी अलग एक जुबान है जी, लिखा हो जो इकरार इनकार पढ़ना जी। सियासत की अपनी अलग एक जुबान है जी जी जी, लिखा हो जो इकरार इनकार पढ़ना। कोशिशां होंदियां ने लेकिन अंदर गति लहरां कोई होर होंदियां। सानू तुहानू जापदा है कि कोशिशां हो रही हैं पॉजिटिव, लेकिन वह पॉजिटिव होंदियां ने। गुप्ता जी जिस तरह पंछी ने ਉਹ ਉਹਨਾਂ ਦੇ ਲਈ ਕੋਈ ਸੀਮਾਵਾਂ ਨਹੀਂ ਹੈਗੀਆਂ, ਉਹਨਾਂ ਦੇ ਲਈ ਕੋਈ ਤਾਰਾ ਨਹੀਂ, ਕੋਈ ਸਾਡੇ ਹੱਦਾਂ ਨਹੀਂ ਸਰਹੱਦਾਂ ਨਹੀਂ। ਤਾਂ ਜਿਹੜਾ ਹੈ ਉਹ ਮਨੁੱਖ ਨੂੰ ਤਾਂ ਇਹਨਾਂ ਮਤਲਬ ਜਾਨਵਰਾਂ ਤੋਂ ਉੱਚਾ ਹੋਣ ਦੀ ਲੋੜ ਹੈ। ਪਰਮਾਤਮਾ ਨੇ, ਉਸ ਅੱਲਾ ਨੇ, ਉਸ ਰੱਬ ਨੇ ਉਹਨੂੰ ਬੜਾ ਸੁੰਦਰ ਦਿਮਾਗ ਜਿਹੜਾ ਹੈ ਦਿੱਤਾ ਹੈ। ਤੇ ਜੇ ਪੰਛੀ ਜਿਹੜੇ ਨੇ ਉਹਨਾਂ ਦੇ ਵਿੱਚ ਕੋਈ ਹੱਦਾਂ ਸਰਹੱਦਾਂ ਨਹੀਂ ਹੈਗੀਆਂ। ਹਵਾ ਜਿਹੜੀ ਹੈ ਇਧਰੋਂ ਵਗਦੀ ਵਗਦੀ ਪਾਕਿਸਤਾਨ ਨੂੰ ਚਲੇ ਜਾਂਦੀ ਹੈ, ਉਧਰ ਵਾਲੀ ਇੱਧਰ ਆ ਜਾਂਦੀ ਹੈ, ਉੱਥੇ ਤਾਂ ਕੋਈ ਰੋਕਾ ਨਹੀਂ। ਕੁਦਰਤ ਨੇ ਤਾਂ ਕੋਈ ਵੰਡੀਆਂ ਨਹੀਂ ਪਾਈਆਂ, ਤੇ ਮਨੁੱਖ ਨੂੰ ਜਿਹੜਾ ਹੈ ਇਹਨਾਂ ਵੰਡੀਆਂ ਤੋਂ ਉੱਪਰ ਉੱਠਣ ਦੀ ਲੋੜ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਔਰ ਤੁਸੀਂ ਸਾਡੇ ਸ਼ਹਿਰ ਦੇ ਇੱਕ ਬਹੁਤ ਅੱਛੇ ਨੌਜਵਾਨ ਸ਼ਾਇਰ ਹੈ ਪੂਰਨ ਸਾਹਿਬ, ਤੇ ਬੜਾ ਅੱਛਾ ਸ਼ੇਅਰ ਕਿਹਾ ਸੀਗਾ ਉਦੋਂ ਜਦੋਂ 1999 ਦੇ ਵਿੱਚ ਵਾਜਪਾਈ ਸਾਹਿਬ ਜੀ ਜੀ ਵਾਜਪਾਈ ਸੀ ਹਾਂਜੀ ਹਾਂਜੀ, ਉਦੋਂ ਨੇ ਕਿਹਾ ਸੀਗਾ ਕਿ ਐ ਖੁਦਾ ਖੋਲ ਦੁਆਰ ਸਰਹੱਦ ਕੇ। ਜੀ ਜੀ ਜੀ, ਮਤਲਬ ਸਿਆਸੀ ਲੋਕਾਂ ਨੂੰ ਨਹੀਂ ਕਹਿ ਰਿਹਾ ਉਹ, ਜੀ ਜੀ ਜੀ, ਉਹ ਪ੍ਰਭੂ ਅੱਗੇ ਦੁਆ ਕਰ ਰਿਹਾ ਵੀ ਉਹ ਵੀ ਕਰ ਸਕਦਾ ਜੀ, ਉਹਦਾ ਕੋਈ ਮਤਲਬ ਕਿ ਆਪਣਾ ਇੰਟਰਸਟ ਨਹੀਂ ਹੈਗਾ, ਇੰਟਰਸਟ ਇਹਨਾਂ ਲੋਕਾਂ ਦਾ। ਐ ਖੁਦਾ ਖੋਲ ਦੁਆਰ ਸਰਹੱਦ ਕੇ, ਗੂਮ ਆਊ ਮੈਂ ਪਾਰ ਸਰਹੱਦ ਕੇ। ਇੱਛਾ ਤਾਂ ਸਾਰਿਆਂ ਦੀ ਹੈਗੀ ਹੈ ਜੀ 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 ਜੀ, ਲੇਕਿਨ ਜਿਹੜੀਆਂ ਲਿਮੀਟੇਸ਼ਨਸ ਹੈਗੀਆਂ, ਸ਼ਰਧਾ ਬਣਾਈ ਦੀਆਂ ਆਪਣੀਆਂ ਜਿਹੜੀਆਂ, ਪਰ ਹਾਲਾਤ ਕੋਈ ਦੱਸਣੇ ਵੀ ਇੰਨੀ ਜਲਦੀ ਔਰ ਇੰਨੇ ਅੱਛੇ ਸੁਖਾਵੇਂ ਢੰਗ ਨਾਲ ਸੁਲਝਣ ਵਾਲੇ ਕੋਈ ਆਸਾਰ ਨਜ਼ਰ ਨਹੀਂ ਆਉਂਦੇ। ਜਦੋਂ ਵੀ ਆਸਾਰ ਨਜ਼ਰ ਆਉਂਦੇ ਨੇ ਕੋਈ ਹੋਰ ਹੀ ਗੁੰਝਲ ਪੈ ਜਾਂਦਾ। ਗੁਪਤਾ ਜੀ, ਤੁਸੀਂ ਅੱਜ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ, ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਚੈਨਲ ਦੇ ਰਾਹੀਂ ਸਾਡੇ ਪ੍ਰੋਗਰਾਮ ਜਿਹੜਾ ਹੈ 1947 ਯਾਦਾਂ ਦੇ ਝਰੋਖੇ ਚੋਂ ਦੇ ਨਾਲ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਦੇ ਲਈ, ਉੱਧਰ ਵੀ ਸਾਡੇ ਨੌਜਵਾਨ ਵੀਰ ਵਸਦੇ ਨੇ, ਇੱਧਰ ਵੀ ਵਸਦੇ ਨੇ, ਉਹਨਾਂ ਨੂੰ ਸਾਂਝੇ ਤੌਰ 'ਤੇ ਕੋਈ ਇੱਦਾਂ ਦਾ ਸੁਨੇਹਾ ਦਿਓ ਕਿ ਜਿਹੜੀ ਨਫ਼ਰਤ ਹੈ ਉਹ ਘਟੇ ਤੇ ਇਨਸਾਨੀਅਤ ਦਾ ਸੰਦੇਸ਼ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਫੈਲੇ, ਲੋਕ ਇਨਸਾਨ ਬਣਨ, ਮਜ਼ਹਬਾਂ ਤੋਂ ਉੱਠ ਕੇ, ਫਿਰਕਿਆਂ ਤੋਂ ਉੱਠ ਕੇ, ਜਾਤਾਂ ਤੋਂ ਉੱਠ ਕੇ, ਇੱਕ ਜਿਸ ਤਰ੍ਹਾਂ ਦੇ ਨਾਲ ਸੰਸਾਰ ਇੱਕ ਪਿੰਡ ਦੇ ਵਿੱਚ ਸਿਮਟ ਰਿਹਾ ਹੈ, ਇਸ ਤਰ੍ਹਾਂ ਦੇ ਨਾਲ ਤੁਸੀਂ ਵੀ ਕੋਈ ਸੁਨੇਹਾ ਦਿਓ ਤਾਂ ਕਿ ਇਹ ਜਿਹੜਾ ਹੈ ਇਹਨਾਂ ਨਫ਼ਰਤਾਂ ਦੀਆਂ ਆਂਧੀਆਂ ਨੂੰ ਠੱਲਿਆ ਜਾ ਸਕੇ। ਦੇਖੋ ਜੀ, ਮੈਂ ਤਾਂ ਸਾਹਿਬ ਮੇਰੀ ਸ਼ਹੀਦ ਬਹੁਤ ਛੋਟੀ ਹੈ, ਸੁਨੇਹਾ ਤਾਂ ਬਹੁਤ ਵੱਡਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਤਾਂ ਇਹੋ ਹੀ ਚਾਹੀਦਾ ਇੱਕੋ ਹੀ ਧਰਮ ਆਪਣਾ, ਇੱਕੋ ਧਰਮ ਨੂੰ ਫਾਲੋ ਕਰਨ, ਉਹਦਾ ਧਰਮ ਹੈ ਇਨਸਾਨੀਅਤ ਦਾ, ਇਨਸਾਨੀਅਤ ਦਾ ਧਰਮ, ਉਹਨੂੰ ਹੀ ਫਾਲੋ ਕਰਨਗੇ। ਉਹਦੇ 'ਚ ਕੋਈ ਜਾਤੀ ਪਾਤੀ ਨਹੀਂ ਆਉਂਦੀ, ਉਹਦੇ 'ਚ ਕੋਈ ਧਰਮ ਨਹੀਂ ਆਉਂਦਾ, ਉਹਦੇ 'ਚ ਕੋਈ ਫਿਰਕਾ ਨਹੀਂ ਆਉਂਦਾ, ਉਹ ਸਾਰਿਆਂ ਨੂੰ ਆਪੇ ਵਿੱਚੋਂ ਇੱਕ ਰਲ ਮਿਲ ਕੇ ਚੱਲਣ ਨਾਲ ਹੀ ਆਪਣਾ ਵੀ ਸੁਧਾਰ ਹੈ, ਬਰਾਦਰੀ ਦਾ ਵੀ ਸੁਧਾਰ ਹੈ, ਦੇਸ਼ ਦਾ ਵੀ ਸੁਧਾਰ ਹੈ, ਉਹਦੇ ਵਿੱਚ ਹੀ ਸਾਰੇ ਕੁੱਲ ਸ੍ਰਿਸ਼ਟੀ ਦਾ ਸੁਧਾਰ ਉਹਦੇ 'ਚ ਹੀ ਹੈ ਕਿ ਅਸੀਂ ਇਨਸਾਨੀਅਤ ਦਾ ਜਿਹੜਾ ਹੈ ਉਹ ਉਸ ਰਸਤੇ ਚੱਲੀਏ। ਗੁਪਤਾ ਜੀ, ਤੁਸੀਂ ਆਪਣੀ 77 ਸਾਲ ਦੀ ਉਮਰ ਜਿਹੜੀ ਹੈ ਉਹ ਬਤੀਤ ਕਰ ਚੁੱਕੇ ਹੋ, ਜਿਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਕਿ 77 ਸਾਵਣ ਜਿਹੜੇ ਨੇ ਉਹ ਤੁਸੀਂ ਉਹਨਾਂ ਦਾ ਆਨੰਦ ਜਿਹੜਾ ਹੈ ਉਹ ਮਾਣ ਚੁੱਕੇ ਹੋ, ਕੋਈ ਇਸ ਤਰ੍ਹਾਂ ਦੀ ਇੱਛਾ ਤੁਹਾਡੇ ਮਨ ਦੇ ਵਿੱਚ ਜਿਹੜੀ ਕਿ ਹੋਵੇ, ਤੁਸੀਂ ਉਸ ਇੱਛਾ ਨੂੰ ਪੂਰੀ ਕਰਨਾ ਚਾਹੁੰਦੇ ਹੋ? ਮੈਂ ਤਾਂ ਸਭ ਇੱਛਾ ਤਾਂ ਜ਼ਿੰਦਗੀ ਭਰ ਮੁੱਕਦੀ ਨਹੀਂ, ਲੇਕਿਨ ਇੱਛਾ ਇੰਨੀ ਜ਼ਰੂਰ ਹੈ ਕਿ ਮੇਰੇ ਜਿਉਂਦੇ ਜਾਗਦੀ ਹਿੰਦੁਸਤਾਨ ਔਰ ਪਾਕਿਸਤਾਨ ਜਿਹੜੇ ਨੇ ਇਹ ਦੋਵੇਂ ਇਕੱਠੇ ਹੋ ਜਾਣ, ਔਰ ਇਹ ਆਖਰੀ ਦੋਵੇਂ ਭਰਾ ਜਿਹੜੇ ਆ ਉਹਨਾਂ 'ਚ ਗਲਵੱਕੜੀ ਪੈਣੀ ਚਾਹੀਦੀ। ਬਿਲਕੁਲ ਬਿਲਕੁਲ ਬਿਲਕੁਲ, ਇਹ ਤੁਹਾਡੀ ਇੱਛਾ ਜਿਹੜੀ ਹੈ ਬਹੁਤ ਵਧੀਆ ਇੱਛਾ ਹੈ। ਈਸ਼ਵਰ ਮੇਰੇ 'ਤੇ ਈਸ਼ਵਰ ਦੀ ਬੜੀ ਕਿਰਪਾ ਹੈ, ਮੈਨੂੰ ਕੋਈ ਕਿਸੇ ਕਿਸਮ ਦੀ ਜ਼ਰੂਰਤ ਨਹੀਂ ਪਰਿਵਾਰਕ ਤੌਰ 'ਤੇ ਦੂਜਾ, ਲੇਕਿਨ ਇਹ ਜਿਹੜਾ ਸਵਾਲ ਜਿਹੜਾ ਕੀਤਾ ਨਾ ਤੁਸੀਂ, ਇਹ ਜਿਹੜੇ ਇਹ ਆਖਰੀ ਆਉਂਦੀ ਹੈ ਕਿ ਇਹਨਾਂ ਨੂੰ ਸਦਬੁੱਧੀ ਦੇਵੇ ਦੋਨਾਂ ਸਰਕਾਰਾਂ ਨੂੰ, ਦੋਨਾਂ ਹਕੂਮਤਾਂ ਨੂੰ, ਕਿ ਉਹ ਇਹ ਸਾਰੇ ਮਸਲੇ ਖਤਮ ਕਰਕੇ ਗਲਵੱਕੜੀ ਪਾਉਣ, ਔਰ ਇੱਕ ਦੂਜੇ ਦਾ ਸਾਰਾ ਅਸੀਂ ਵਿਰਸਾ ਜਿਹੜਾ ਹੈ ਉਹਨੂੰ ਫਿਰ ਅਸੀਂ ਅਪਣਾ ਲਈਏ, ਸਾਂਝਾ ਕਰੀਏ।
ਬਹੁਤ ਅੱਛਾ ਗੁਪਤਾ ਜੀ, ਬਹੁਤ ਅੱਛਾ ਕਿ ਇਹਨਾਂ ਦੋਵਾਂ ਦੇਸ਼ਾਂ ਨੂੰ ਜਿਹੜਾ ਹੈ ਆਪਣੇ ਵੱਡੇ ਛੋਟੇ ਭਰਾਵਾਂ ਦੀ ਤਰ੍ਹਾਂ ਜਿਹੜਾ ਹੈ ਉਹ ਵਿਚਰਨਾ ਚਾਹੀਦਾ ਹੈ। ਤੁਹਾਡਾ ਸੁਨੇਹਾ ਜਿਹੜਾ ਹੈ ਬਹੁਤ ਅੱਛਾ ਤੁਸੀਂ ਇਸ ਚੈਨਲ ਦੇ ਰਾਹੀਂ ਜੋ ਦਿੱਤਾ ਹੈ ਲੋਕਾਂ ਨੂੰ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ। ਬਹੁਤ ਸਾਰੀਆਂ 1947 ਨਾਲ ਜੁੜੀਆਂ ਯਾਦਾਂ ਜਿਹੜੀਆਂ ਨੇ ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਜਨਾਬ ਬੀ ਆਰ ਗੁਪਤਾ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਆਪਣਾ ਬਹੁਤ ਹੀ ਕੀਮਤੀ ਪਲ ਜਿਹੜੇ ਨੇ ਉਹ ਸਾਡੇ ਸਾਨੂੰ ਦਿੱਤੇ ਨੇ, ਸਾਡੇ ਨਾਲ ਸਾਂਝੇ ਕੀਤੇ ਨੇ। ਔਰ ਮਹਿਤਾ ਸਾਹਿਬ, ਮੈਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ, ਚੈਨਲ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਮੈਨੂੰ ਇੰਨੇ ਸਾਰੇ ਦਰਸ਼ਕਾਂ ਨਾਲ ਰੂਬਰੂ ਕਰਵਾਇਆ ਹੈ ਔਰ ਮੇਰੀਆਂ ਪੁਰਾਣੀਆਂ ਯਾਦਾਂ ਨਾਲ ਸਾਂਝ ਪਾਈ ਹੈ। ਔਰ ਆਖਿਰ ਦੇ ਵਿੱਚ ਮੈਂ ਦੋ ਹੀ ਸ਼ਬਦ ਕਹਾਂਗਾ ਕਿ ਮੇਰੇ ਦਿਲ 'ਤੇ ਮੁਸਰਤ ਕੀ ਪਰਛਾਈ ਹੈ, ਮੇਰੇ ਦਿਲ 'ਤੇ ਮੁਸਰਤ ਕੀ ਪਰਛਾਈ ਹੈ, ਆਪ ਮਿਲ ਗਏ ਹੋ ਯਹੀ ਆਜ ਕੀ ਕਮਾਈ ਹੈ, ਯਹੀ ਆਜ ਕੀ ਕਮਾਈ ਹੈ। ਧੰਨਵਾਦ ਗੁਪਤਾ ਜੀ। ਸੋ ਦਰਸ਼ਕੋ, ਅੱਜ ਅਸੀਂ ਪਠਾਨਕੋਟ ਦੇ ਇੱਕ ਜਾਣੇ ਪਛਾਣੇ ਹਸਤਾਖਰ ਜਨਾਬ ਬੀ ਆਰ ਗੁਪਤਾ ਜੀ ਨਾਲ ਤੁਹਾਨੂੰ ਰੂਬਰੂ ਕਰਾਇਆ ਹੈ, ਜਿਹੜੇ ਕਿ ਸਾਹਿਤਕ ਹਲਕਿਆਂ ਦੇ ਵਿੱਚ ਜਾਣੇ ਪਛਾਣੇ ਹਸਤਾਖਰ ਨੇ, ਬਹੁਤ ਵਧੀਆ ਸ਼ਖਸੀਅਤ ਨੇ, ਇੱਕ ਨੇਕ ਇਨਸਾਨ ਨੇ। ਸੋ ਇਸੇ ਤਰ੍ਹਾਂ ਦੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਰਹਾਂਗੇ। ਸੋ ਅੱਜ ਦਾ ਸਾਡਾ ਇਹ ਪ੍ਰੋਗਰਾਮ ਜਿਹੜਾ ਹੈ ਉਹ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਦੇਖਦੇ ਰਹੋ ਸਾਡਾ ਚੈਨਲ ਅਤੇ ਮਿਲਦੇ ਰਹੋ ਇਸ ਤਰ੍ਹਾਂ ਦੀਆਂ ਮਹਾਨ ਬਹੁਤ ਸਾਰੀਆਂ ਹੋਰ ਸ਼ਖਸੀਅਤਾਂ ਦੇ ਨਾਲ। ਸੋ ਇਜਾਜ਼ਤ ਦਿਓ ਆਪਣੇ ਡਾਕਟਰ ਸੁਰੇਸ਼ ਮਹਿਤਾ ਨੂੰ। ਸੋ ਛੱਬਾ ਹੈ। ਬੇਚਰਾ